जस टीवी देख रहे हो तुसी, मैं के पी सिंह टू द पॉइंट तुहाडा सब दा स्वागत करता। टारगेट सारयां दा 26 है, 26 जनवरी किसान अंदोलन नाल जुड़ी हुई वह तरीक है, वह महत्वपूर्ण तरीक है जिहड़ी देश दे संविधान नाल जुड़ी हुई है। देश दे संविधान नाल जुड़ी हुई यह तरीक, इस मौके सवाल एक पूछा जा रहा, संविधानिक हकों की राखी किन्नी की जा रही है, जिहड़े सानू हक मिले आ कि वह सानू पूर्ण रूप च मिल पा रहे हैं। इस विचारे ट्रैक्टर परेड कढ़ी जानी आ, ट्रैक्टर परेड ते टेंशन पई हुई है, पॉलिटिक्स है जिहड़ी वह टेंशन विच है, पर संविधानिक हकों की राखी लई सत्ता किन्नी संजीदा सवाल भी हैगा। सुप्रीम कोर्ट ने जिहड़ी पुलिस से टिप्पणी की है, पुलिस प्रशासन टिप्पणी की है, उस नाल इस परेड नूं किहड़ा राह मिलेगा, बहुत सारे सवाल है। वड्डा सवाल इक्को पुछा जाएगा, किहड़ी गुंजल च फसिया गणराज। वड़ा सवाल जिहड़ा इस चर्चा में असीं पुछांगे, वड़ा सवाल असीं पुछांगे, गणराज दिहाड़े मौके असल च किहड़ी गिनती मिनती दी लोड़ है। असल में सवाल ही यह है, तो इस सवाल पर चर्चा होनी भी चाहिए है। पैनल साडा मौजूद हैगा, हुण तुहाडा तारुफ करा रहा, प्रोफेसर मनजीत सिंह पोलिटिकल एनालिस्ट ने, तो इस पॉलिटिक्स के नाल नाल संविधान की चंगी तरह समझ रखते हैं, तो किसान अंदोलन नाल जुड़िया होया गणराज दिहाड़ा कितना महत्वपूर्ण है, इन्हें समझने की कोशिश करें। प्रोफेसर मनजीत सिंह बहुत स्वागत है सर तुहाडा। हरचंद सिंह बाट सीनियर एडवोकेट ने, कानूनी नुकत्या बारे चंगी तरह जानकारी रखती है, तो इन कानूनी नुकत्या के विचाले साढ़े संविधान के जो सानू हक मिले हुए है, जोड़े आर्टिकल सानू साढ़े संविधानिक हकों के लिए प्रेरते है, उस दे बाबत मौजूदा पॉलिटिक्स है, मौजूदा सत्ता धिर है जी, वो किन्नी संजीदा है कि यह भी वाट साहब समझने की कोशिश करा। वाट साहब सर बहुत स्वागत है सर तुहाडा। अमनदीप पंजाब स्टूडेंट यूनियन ललकार ते ये आगू ने, ते अमनदीप खुद इन संविधानिक दायरों के विचाले जी पढ़ाई लंघती है, उस दी स्टूडेंट भी है, ते इस किसान अंदोलन नूं बड़ा नेड़ों देखने वाली अमनदीप है, ते बड़ी जुझारू आगू अमनदीप नूं मन्निया जांदा है, ते यूथ है जिहड़ा इस वक्त की सोचदा पिया है इस गणराज मौके, इस करके अमनदीप नूं सद्दिया सी। अमनदीप बहुत स्वागत है तुहाडा। बहुत धन्यवाद जी। सब तो पहला सवाल अमनदीप तुहानूं करना चाहूँगा, अमनदीप अंदीप तुहाडे मुताबक गणराज की हुंदा, ते इस गणराज दे विचाले जिहड़ा साडा यूथ है वह किस तरह सोचता है, किस तरीके की गिनती मिनती यूथ करता है, सियासत जिहड़ी गिनती मिनती करती है बाद समझ लाँगे। अमनदीप देखो गणराज की गल करिए जेडे भुलेखिया नाल 47 दे विच कहनू अखौती आजादी लोगों के लिए लैके आए थे, तो यह कहा गया भी संविधान लोगों लिए बनाया गया, लोगों के लिए लोगों के द्वारा चुनी गई सरकार होगी, ते ओहो जेड़े भरम भुलेखे ने ओ अज दे समय जेड़ी हकीकत है उन्हां दा तो पर्दा चक्या गया, ते लोक आ जेड़े ओ सरकार नूं सिद्धा टक्कर बड़ाई बैठे ने। आपां जे गल कर लईए तां जेड़ा दिल्ली दे विच ओह लगे हुए ने बैरीकेड, उहदे इक पासे जोकां दी सरकार आ ते दूजे पासे लोकां ने आपदे शहर बसा ले ने, तां अज दे समय च जदों गणराज दी गणतंत्र दी गल करदे आ तां इही वड्डी चुनौती सरकार लई बणी हुई है भी इह लोकां नूं अकल कित्थों आ गई, इह लोक किवें सिख गए आपदे हक लैणा, ते लोक बैठे का तो उन्हें एडी सानू चुनौती दे किवें सकदे ने, तां इही वड्डा सवाल है अज उन्हां सरकारां दे मूहरे भी अज जिहड़े लोकां नूं उन्हां नूं लग्गिया सी भी 70-75 साल तां हो गए बोलदे कदे नहीं हैगे विच दी उठे ने, लोगों के उभार वड्डे आए ने, पर 20 साल जी एक शांति बनी हुई सी जिहड़ा सानू भी लगता सी साडी शायद नौजवान पीढ़ी यूथ आ जिहड़ी भी शायद वह बोलना भुल गए ने, उन्होंने आपदियां निजी जिंदगियां वध प्यारियां ने, ऐशो आराम की जिंदगी वध प्यारी हो गई है, अज वह यूथ मूहरे होके लड़ रहा है, ता ओ यूथ एक वड्डी चुनौती इन्हां सरकारां दे लई है, पता भी गर्म जोश जोशीले जिहड़े नौजवान ने ओ जदों मैदान च कुद पैंदे ने तां फिर औकड़ां मुसीबतां इन्हां सरकारां लई वड्डियां बन जांदियां ने। ठीक है मंदी, वापस आऊंगा। प्रोफेसर मनजीत सिंह सर एक गणराज की परिभाषा तुसीं समझा सकदे हो, सर तुसीं विद्यार्थियों नूं बहुत पढ़ाया होगा, तो इत्थे चर्चा चलदी पई सी गणराज की परिभाषा साडा यूथ है जिहड़ा भुल चुकिया। प्रोफेसर मनजीत सिंह जदों यूथ ते सवाल उठदा तां यूथ ने उस सवाल का जवाब इस तरीके नाल दित्ता है कि सानूं सारयां नूं असी सारे सोच ही पै चुके हैं कि यह यूथ वो है जिन्हों गणराज का मतलब भी पता, तो जिन्हों राज का मतलब भी पता। प्रोफेसर मनजीत सिंह गणराज की परिभाषा दसो तुसी। चलो ये तो जरा देखो जो क्लासीकल पोलीटिकल थिंकर से जोड़े उन्होंने वालों दो ही थीरियां दी गई, एक सोशल कॉन्ट्रैक्ट थीरी तो एक कलैक्टिव विल ऑफ द पीपल, तो इन जरा हूँ मैनू लगता है असल माने जो मोटे तौर पर तुम देखो तो जिहड़ी कोई भी गणराज दे विच सरकार आ ओ लोकां दे अधीन हैगी आ, लोकां दी सेवक हैगी आ,
और लोगों की जी कलैक्टिव वेल्या इच्छा है, उन्होंने उम्मीदा है, उन्होंने जरूरत है, उसनू उसकी नुमाइंदगी करती है, उत्थे बैठ के उन्होंने हल करने लई अपने तौर के उत्ते पूरी कोशिश करती है, तो वचनबद्ध आ। यही सानू कॉन्स्टिट्यूशन भी हक दिंदा, कॉन्स्टिट्यूशन बनाया इस तरह गया। देखो मैं इस गल ना सहमत नहीं है, थोड़ा जा गर्म खून जो असि अमन वर्ग से बिल्कुल इस तरह की भाषा साड़ी सी कि अखौती गणराज जा इस तरह का, तो नहीं मैं कहीं ना कहीं बहुत सारे अखौती आजादी शब्द वरत्या सीगा अमनदीप। हाँ हाँ मैं भी उस सवाल बारे सोच रहा सीगा, तुसी सोच लिया, चलो बेहतर हो गया। हाँ हाँ मैनू थोड़ा जा ज्यादा एग्जैजरेटेड लगता। देखो ओ की होंगे कि जेडे हजार की गिणती च साढ़े शहीद होए, जिन्होंने नौजवान जेल च भगत सिंह आ, सराभा आ, गदराइट साहब, बब्बर अकाली आए, जेलां च गए, उन्होंने फिर जे असी कही कि उदो बाद जेड़ा सारा कुछ मिलिया वह एवं अखौती सी, वह कोई बहुता नहीं है, वो कख नहीं, इस तरह नहीं है। जां ते आपां ये कही कि असी संविधान के माहर हैगे आ, तो संविधान की कली कली जा गल जानते हैं, तो उही नुक्स वाला आ, तो इस करके तो फिर बाकी पॉलिटिक्स से साड़ी जी स्टेट है वह तो नुक्स वाली होनी सी। मैनूं इंज लगता नहीं है, जे देखा जाए तो एक वड्डा सोशल वैलफेयर का साडा संविधान डाकूमेंट आ, जिस दे विच प्रीएम्बल तो देखो तो सोशलिस्टिक तक वो शब्द पाए, बाकी तो पाए ही है, जिहदी के काफ़ी ज़्यादा ढिड दे विच दिक्कत कहन लगा सी मैं, ढिड च दर्द हुंदी है आरएसएस दे कि ये क्यों पाया, ये बाद विच इंदिरा गांधी ने क्यों पाया, वो सैकुलर भी वर्ड क्यों पाया, इन्हू कढ दो, ये करो वो करो, काफ़ी चर्चा चलती है। पर जे पहले दो जे चैप्टर है देखो जो फंडामेंटल राइट्स वाला, तो उदो बाद इमीजिएटली फॉलोड बाय डायरेक्टिव प्रिंसीपल जेडे स्टेट लई हैगे, वो जे ध्यान ना आपां कल्ले कल्ले नूं पढ़ीए ते जे उसदा मैनूं लगदा 50% ज्यादा नहीं 50% लागू हो जाए तो यह देश बिल्कुल अलग किस्म का होगा। हुण इहदे च संविधान का कसूर नहीं है, जे जे सिविल सोसायटी जागरूक नहीं होगी, ऑर्गेनाइज नहीं होगी। मैं लास्ट गल कहां जिहड़ी, क्योंकि तुहाडा हथ खड़ा हो गया, अज की तरीक दे विच जो वर्करस दे उत्ते एडा वड्डा हमला कीता, अज मैं सारे अंकड़े पढ़े आ, मैं उहदे ते लिख भी रहा हां कि सारे सारे कानून बंद करके चार लेबर कोड उहदी सारे हकूक, जे कहोगे तो मैं डिटेल दस दूंगा की उहदे च तबाही होई है। पर ट्रेड यूनियन दा तुहानूं दिखिआ कि टोकनिज़म, बिल्कुल टोकन, जिहड़े कि कदी देश दी पूरी व्यवस्था नूं बंद करके ट्रेड यूनियन रख दिंदियां सी, अज सानूं सवाए 26 नवंबर की एक टोकन हड़ताल तो 10 ट्रेड यूनियन तो सानू कुछ नहीं दिखता। तो इस करके जे असी खुला उन्हां लोकां नू छड़ दांगे पोलीटिकल पार्टियां नू, फिर गणतंत्र नहीं, फिर कुछ लोकां दा दादा तंत्र होगा, यह गणतंत्र नहीं। ठीक है बाट साहब, मैं ब्रेक दे जान तो पहले एक कमेंट तुहाडे तों जरूर लैना चाहुंदा। असी हक्कां दी गल तां करदे हां, फर्जां दी गल कर पा रहे हां? देखो जी दोनों दे विच बैलेंस है, ਦੋਨਾਂ ਦੇ ਵਿੱਚ ਬੈਲੈਂਸ ਹੈ। ਜੇ ਤੁਹਾਡਾ ਰਾਈਟ ਹੈ ਤੇ ਤੁਹਾਡੀ ਸਮਾਜ ਦੇ ਪ੍ਰਤੀ ਤੁਹਾਡੇ ਦੇਸ਼ ਦੇ ਪ੍ਰਤੀ ਕੁਝ ਕਰਤੱਵ ਵੀ ਹੈ। ਇਹ ਨਹੀਂ ਹੈ ਕਿ ਕੱਲਾ ਜਿਹੜਾ ਵਾ ਇਹ ਕਹੋ ਕਿ ਹਾਂ ਸਾਨੂੰ ਇਹੀ ਦਿੱਤਾ ਜਾਵੇ, ਸਾਨੂੰ ਸਾਰਾ ਕੁਝ ਮਿਲ ਜਾਵੇ, ਸਾਰਾ ਕੁਝ ਹੋ ਜਾਵੇ, ਪਰ ਅਸੀਂ ਆਪਣੇ ਤੌਰ ਦੇ ਉੱਤੇ ਸਮਾਜ ਦੇ ਲਈ ਕੁਛ ਨਾ ਕਰ ਸਕੀਏ, ਅਸੀਂ ਆਪਣੇ ਤੌਰ ਦੇ ਉੱਤੇ ਕੋਈ ਕੰਟਰੀਬਿਊਟ ਨਾ ਕਰੀਏ। ਦੇਖੋ ਕ੍ਰਿਟਿਸਿਜ਼ਮ ਕਰਨਾ, ਆਲੋਚਨਾ ਕਰਨਾ ਬਹੁਤ ਸਿੰਪਲ ਚੀਜ਼ਾਂ ਜਿਹੜੀਆਂ ਹੁੰਦੀਆਂ, ਪਰ ਜੇ ਤੁਸੀਂ ਉਹਨੂੰ ਡੰਗਾਈ ਦੇ ਵਿੱਚ ਜਾ ਕੇ ਦੇਖਦੇ ਹੋ, ਜੇ ਉਹਦਾ ਹਿਸਟੋਰੀਕਲ ਅਨੈਲਿਸਿਸ ਜਿਹੜਾ ਵਾ ਅਸੀਂ ਕਰਦੇ ਹਾਂ, ਤਾਂ ਫਿਰ ਉਹਦੇ ਵਿੱਚੋਂ ਉਹ ਚੀਜ਼ਾਂ ਨਿਕਲਦੀਆਂ ਨੇ ਜਿਹੜੀਆਂ ਇਹ ਸਾਹਮਣੇ ਆਉਂਦੀਆਂ ਨੇ ਕਿ ਜਿਹੜੇ ਜਿਵੇਂ ਪ੍ਰੈਸ ਸਾਹਿਬ ਨੇ ਕਿਹਾ ਕਿ ਜਿਹੜੇ ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ, ਜਿਹੜੇ ਆ ਫਾਂਸੀਆਂ ਦੇ ਫੰਦੇ ਚੁੰਮੇ, ਕਾਲੇ ਪਾਣੀ ਦੇ ਵਿੱਚ ਗਏ, ਜੇਲ੍ਹਾਂ ਦੇ ਵਿੱਚ ਗਏ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ, ਜ਼ੁਲਮ ਸਹੇ, ਜਲਿਆਂ ਵਾਲੇ ਬਾਗ ਤੋਂ ਲੈ ਕੇ ਕਿੱਥੇ ਕਿੱਥੇ ਤੱਕ ਕਿਸ ਤਰ੍ਹਾਂ ਦਾ ਜਿਹੜਾ ਰਿਪਰੈਸ਼ਨ ਹੋਇਆ, ਉਸ ਤੋਂ ਬਾਅਦ ਜਿਹੜਾ ਵਾ ਪਾਰਟੀਸ਼ਨ ਹੋਈ ਜਿਹਦੇ 'ਚ ਲੱਖਾਂ ਲੋਕ ਜਿਹੜੇ ਆ ਉਹ ਮਾਰੇ ਗਏ, ਉਹਦੀ ਕੰਟੀਨਿਊਟੀ ਦੇ ਵਿੱਚ। ਪਰ ਇੱਕ ਗੱਲ ਜਿਹੜੀ ਹੈ ਉਹ ਹੋਈ, ਜੇ ਸਾਡੇ ਸੰਵਿਧਾਨ ਦੇ ਵਿੱਚ ਸਾਡੇ ਸੰਵਿਧਾਨ ਘਾੜਿਆਂ ਨੇ ਬਹੁਤ ਹੀ ਹਿਸਟੋਰੀਕਲ ਪਰਸਪੈਕਟਿਵ ਨੂੰ ਸਾਹਮਣੇ ਰੱਖਦਿਆਂ ਹੋਇਆਂ ਉਹਨਾਂ ਨੇ ਉਹਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਵਾ ਉਹ ਪਾਈਆਂ, ਜਿਹਦੇ ਵਿੱਚ ਸੀ ਤੁਹਾਡੇ ਰਾਈਟ ਜਿਹੜੇ ਆ, ਤੁਹਾਡੇ ਬੇਸਿਕਲੀ ਜਿਹੜਾ ਇੱਕ ਹਿਊਮਨ ਬੀਇੰਗ ਆ ਉਹਦੇ ਫੰਡਾਮੈਂਟਲ ਰਾਈਟਸ ਕਿਸ ਤਰ੍ਹਾਂ ਨਾਲ ਪ੍ਰੋਟੈਕਟ ਕੀਤੇ ਜਾਂਦੇ ਆ, ਉਹਦੇ ਉੱਤੇ ਡਿਬੇਟ ਹੋ ਸਕਦੀ ਹੈ ਕਿ ਉਹ ਕਿੰਨੇ ਪ੍ਰੋਟੈਕਟ ਹੋਏ ਕਿੰਨੇ ਨਹੀਂ ਹੋਏ। ਇਹਦੇ ਵਿੱਚ ਜਿਹੜਾ ਵਾ ਸੰਵਿਧਾਨ ਦੀ ਇੰਪਲੀਮੈਂਟੇਸ਼ਨ ਦਾ, ਉਹਦੀ ਸਪਿਰਿਟ ਨੂੰ ਸਮਝ ਕੇ ਉਹਦੇ ਮੁਤਾਬਕ ਚੱਲਣ ਦੀ ਗੱਲ ਹੈ, ਨਾ ਕਿ ਇਹਦੇ ਵਿੱਚ ਅਸੀਂ ਕਹਿ ਦਈਏ ਕਿ ਸੰਵਿਧਾਨ ਦਾ ਜਿਹੜਾ ਉਹ ਦੋਸ਼ ਹੈ। ਹਾਂ ਕਰਤੱਵ ਜਿਹੜੀਆਂ ਉਹਦੇ ਵਿੱਚ ਡਿਊਟੀਜ਼ ਵੀ ਜਿਹੜੀਆਂ ਪਾਈਆਂ ਗਈਆਂ ਉਹਦੇ ਵਿੱਚ ਜਿਹੜੇ ਡਾਇਰੈਕਟਰ ਪ੍ਰਿੰਸੀਪਲਸ ਨੇ ਜਿਹੜੇ ਹੈ ਉਹ ਕਿ ਸਟੇਟ ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਉਹ ਇਹ ਪਾਲਿਸੀਆਂ ਸਾਹਮਣੇ ਰੱਖ ਕੇ ਸਾਰੇ ਕਾਨੂੰਨ ਬਣਨ ਤੇ ਲਾਗੂ ਕਰਨ ਤੇ ਪਾਲਿਸੀਆਂ ਬਣਾਉਣ। ਉਹ ਕਿੰਨਾ ਲਾਗੂ ਹੋਇਆ ਕਿੰਨਾ ਨਹੀਂ ਹੋਇਆ
ਪਰ ਇੱਕ ਇੱਕ ਜਿਹੜਾ ਡਿਬੇਟ ਦਾ ਕੁਐਸਚਨ ਹੋ ਸਕਦਾ ਹੈ, ਪਰ ਫਾਊਂਡੇਸ਼ਨ ਜਿਹੜੀ ਸਾਡੇ ਸੰਵਿਧਾਨ ਦੀ ਹੈ ਉਹ ਬੜੀ ਮਜ਼ਬੂਤ ਹੈ, ਉਹਦੇ ਵਿੱਚ ਸਾਰੀਆਂ ਚੀਜ਼ਾਂ ਪਾਈਆਂ ਨੇ। ਹਾਂ, ਉਹਦੀ ਡਿਟੇਲ ਹਿਸਟੋਰੀਕਲ ਪਰਸਪੈਕਟਿਵ ਕਿ ਕਿਸ ਤਰ੍ਹਾਂ ਨਾਲ ਸਾਡੇ 'ਚ ਉਸ ਤਰ੍ਹਾਂ ਦੀ ਡਿਕਟੇਟਰਸ਼ਿਪ ਨਹੀਂ ਆਈ, ਫੌਜੀ ਰਾਜ ਨਹੀਂ ਆ ਸਕਿਆ, ਉਹਦੇ 'ਤੇ ਅਸੀਂ ਬ੍ਰੇਕ ਤੋਂ ਬਾਅਦ ਗੱਲ ਕਰਦੇ। ਠੀਕ ਹੈ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਜਦੋਂ ਅਸੀਂ ਗਣਰਾਜ ਦੀ ਗੱਲ ਕਰ ਰਹੇ ਹਾਂ ਤਾਂ ਉਦੋਂ ਫੈਡਰਲ ਸਟਰਕਚਰ ਦੀ ਵੀ ਗੱਲ ਹੋਣੀ ਚਾਹੀਦੀ ਹੈ, ਸੰਘੀ ਢਾਂਚੇ ਦੀ ਵੀ ਗੱਲ ਹੋਣੀ ਚਾਹੀਦੀ ਹੈ। ਜਦੋਂ ਸੰਘੀ ਢਾਂਚੇ ਦੀ ਗੱਲ ਹੁੰਦੀ ਹੈ ਉਦੋਂ ਸੂਬਿਆਂ ਦੇ ਅਧਿਕਾਰ ਦਾ ਜ਼ਿਕਰ ਹੁੰਦਾ ਹੈ, ਅਤੇ ਸੂਬਿਆਂ ਦੇ ਅਧਿਕਾਰ ਦਾ ਜਦੋਂ ਜ਼ਿਕਰ ਹੁੰਦਾ ਤਾਂ ਉਹ ਖੇਤੀ ਕਾਨੂੰਨਾਂ ਦੇ ਨਾਲ ਜੁੜਿਆ ਹੋਇਆ ਹੋਇਆ। ਅਤੇ ਜਦੋਂ ਇਹ ਜ਼ਿਕਰ ਹੁੰਦਾ ਤਾਂ ਉਦੋਂ ਇਹ ਸਵਾਲ ਉੱਠਦਾ ਕਿ ਜਿਹੜੀ ਮੌਜੂਦਾ ਸਿਆਸਤ ਹੈ, ਮੌਜੂਦਾ ਪੋਲੀਟੀਕਲ ਸਿਸਟਮ ਹੈ, ਕਿ ਉਸ ਅਧਿਕਾਰ ਦੀ ਗੱਲ ਕਰਦਾ ਪਿਆ। ਬ੍ਰੇਕ ਤੋਂ ਵਾਪਸ ਆ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, ਗਣਰਾਜ ਦਿਹਾੜੇ ਮੌਕੇ ਅਸਲ 'ਚ ਕਿਹੜੀ ਗਿਣਤੀ ਮਿਣਤੀ ਲੋੜ ਹੈਗੀ? ਜਿਹੜੀ ਗਿਣਤੀ ਮਿਣਤੀ ਲੋੜ ਹੈਗੀ ਹੈ ਉਸ ਡਿਬੇਟ ਵਿੱਚ ਤੁਹਾਨੂੰ ਜ਼ਰੂਰ ਮਿਲੇਗੀ, ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸੰਜੀਦਾ ਚਰਚਾ ਤੁਹਾਡੇ ਅੱਗੇ ਰੱਖੀ ਜਾਵੇ। ਬਾਠ ਸਾਹਿਬ, ਤੁਸੀਂ ਆਪਣੀ ਗੱਲ ਵੀ ਪੂਰੀ ਕਰ ਸਕਦੇ ਹੋ, ਅਤੇ ਜਿਹੜਾ ਇੱਕ ਸਵਾਲ ਮੈਂ ਛੱਡ ਕੇ ਗਿਆ ਸੀਗਾ ਸੰਘੀ ਢਾਂਚੇ ਵਾਲਾ, ਸਰ ਜਿਹੜਾ ਮੌਜੂਦਾ ਸਾਡਾ ਪੋਲੀਟੀਕਲ ਸਿਸਟਮ ਹੈਗਾ, ਕਿ ਉਹ ਸੰਘੀ ਢਾਂਚੇ ਬਾਰੇ ਉਨਾ ਸੰਜੀਦਾ ਹੈਗਾ, ਉਨਾ ਸੋਚ ਪਾ ਰਿਹਾ? ਜਿਸ ਤਰੀਕੇ ਨਾਲ ਕਿਸਾਨਾਂ ਨੇ ਇਹ ਸਾਰੀ ਗੱਲਬਾਤ ਉੱਥੇ ਰੱਖੀ ਹੈ, ਜਿਸ ਤਰੀਕੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਹ ਸਟੈਂਡ ਲਿਆ ਸੰਘੀ ਢਾਂਚੇ ਵਾਲਾ, ਮੈਨੂੰ ਨਹੀਂ ਲੱਗਦਾ ਕਿ ਪਿਛਲੇ ਦੌਰ ਦੇ ਵਿੱਚ ਕੋਈ ਇਹੋ ਜਿਹਾ ਸਟੈਂਡ ਕਿਸੇ ਪੋਲੀਟੀਕਲ ਲੀਡਰ ਨੇ ਲਿਆ ਹੋਵੇ। ਦੋ ਚਾਰ ਦੇ ਨਾਮ ਛੱਡ ਦਿੰਦਾ ਮੈਂ ਬਾਠ ਸਾਹਿਬ, ਮੈਂ ਓਵਰਆਲ ਗੱਲ ਕਰ ਰਿਹਾ। ਬਾਠ ਸਾਹਿਬ, ਕੇਪੀ ਸਿੰਘ ਜੀ, ਜਿਹੜੀ ਮੈਂ ਗੱਲ ਕਰ ਰਿਹਾ ਸੀ ਉਹ ਇਹ ਸੀ ਕਿ ਸਾਡੇ ਸੰਵਿਧਾਨ ਦੀਆਂ ਜਿਹੜੀਆਂ ਬੁਨਿਆਦਾਂ ਨੇ ਉਹ ਬਹੁਤ ਮਜ਼ਬੂਤ ਹੈ, ਉਸ ਤੋਂ ਬਾਅਦ ਜਿਹੜਾ ਵਾ ਇਹ ਡਿਪੈਂਡ ਕਰਦਾ, ਸੰਵਿਧਾਨ ਉਹੀ ਹੈ ਪਰ ਕਿਹੜੀ ਪੋਲੀਟਿਕਸ ਜਿਹੜੀ ਆ ਉਹ ਆਉਂਦੀ ਹੈ, ਕਿਹੜੀ ਰਾਸਤਾ ਦੇ ਜਿਹੜੀ ਹੈ ਉਹ ਕਿਹੜੀ ਪਾਰਟੀ ਆਉਂਦੀ ਹੈ। ਤੁਸੀਂ ਜਿਹੜਾ ਵਾ ਐਕਸਪੀਰੀਅੰਸ ਦੇਖ ਲਓ ਅਲੱਗ ਅਲੱਗ ਤਰ੍ਹਾਂ ਦਾ, ਘੱਟੋ ਘੱਟ ਇਹ ਤਾਂ ਹੈ ਹਿੰਦੁਸਤਾਨ ਦੇ ਵਿੱਚ ਕਿ ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਲੰਬਾ ਸਮਾਂ ਜਿਹੜਾ ਵਾ ਡਿਕਟੇਟਰਸ਼ਿਪ, ਫੌਜ ਦੀ, ਆਰਮੀ ਦੀ, ਮਿਲਟਰੀ ਦੀ ਡਿਕਟੇਟਰਸ਼ਿਪ ਚੱਲੀ, ਜਿਸ ਤਰ੍ਹਾਂ ਨਾਲ ਉੱਥੇ ਮਨਿਓਰਟੀਜ਼ ਨੂੰ ਖਤਮ ਕਰ ਦਿੱਤਾ ਗਿਆ, ਫੰਡਾਮੈਂਟਲ ਰਾਈਟਸ ਖਤਮ ਕਰ ਦਿੱਤੇ ਗਏ, ਇੱਕ ਇਸਲਾਮਿਕ ਰਿਪਬਲਿਕ ਬਣਾ ਦਿੱਤਾ ਗਿਆ, ਬਾਕੀ ਸਭ ਕੁਛ ਪਿੱਛੇ। ਇਸੇ ਤਰ੍ਹਾਂ ਦੇ ਨਾਲ ਬੰਗਲਾਦੇਸ਼ ਦੇ ਵਿੱਚ ਵੀ ਜਿਹਨਾਂ ਨੇ ਬੜੀ ਆਜ਼ਾਦੀ ਲਈ ਸੀ ਉਹਦੇ ਵਿੱਚ ਵੀ ਜਿਹੜੀ ਮਿਲਟਰੀ ਡਿਕਟੇਟਰਸ਼ਿਪ ਆਈ, ਬਾਕੀ ਦੇਸ਼ਾਂ ਦੇ ਵਿੱਚ ਜਿਹੜਾ ਵਾ ਉਹ ਸਿਸਟਮ ਜਿਹੜਾ ਇਸ ਤਰ੍ਹਾਂ ਨਾਲ ਚੱਲਿਆ। ਹੁਣ ਸਵਾਲ ਇਹ ਹੈ ਕਿ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਦੀ ਡਿਕਟੇਟਰਸ਼ਿਪ ਕਿਉਂ ਨਹੀਂ ਆ ਸਕੀ ਲੰਬੇ ਸਮੇਂ 70 ਸਾਲ ਅਸੀਂ ਹੋ ਗਏ। ਇਹ ਸਾਰਾ ਜਿਹੜਾ ਸਿਹਰਾ ਵਾ ਉਹ ਸਾਡੇ ਸੰਵਿਧਾਨ ਘੜਿਆ ਨੂੰ ਤੇ ਸੰਵਿਧਾਨ ਦੇ ਵਿੱਚ ਜੋ ਪ੍ਰੋਵੀਜ਼ਨਸ ਹੈ ਉਹਨੂੰ ਜਿਹੜਾ ਵਾ ਉਹ ਜਾਂਦਾ ਕਿ ਉਹ ਨਹੀਂ ਲਿਆ ਸਕੇ, ਸਿਵਾਏ 2 ਸਾਲ ਜਿਹੜਾ ਐਮਰਜੈਂਸੀ ਦਾ ਪੀਰੀਅਡ ਸੀ। ਤੁਸੀਂ ਦੇਖੋ ਇਹ ਸਾਡੀ ਜਿਹੜੀ ਡਾਇਵਰਸਿਟੀ ਹੈ, ਸਾਡੀ ਜਿਹੜੀ ਡਾਇਵਰਸਿਟੀ ਸਾਡੇ ਦੇਸ਼ ਦੀ ਆ, ਵੱਖ ਵੱਖ ਧਰਮਾਂ, ਮਜ਼ਹਬਾਂ, ਜਾਤਾਂ, ਬੋਲੀਆਂ ਦੇ ਲੋਕ ਰਹਿ ਰਹੇ ਨੇ, ਜਿਹਦੇ ਵਿੱਚ ਇੱਕ ਪਾਸੇ ਜਿਹੜੀ ਹੈ ਉਹ ਕੇਰਲਾ ਦੇ ਵਿੱਚ ਜਿਹੜੀ 1957 ਦੇ ਵਿੱਚ ਹੀ ਲੈਫਟ ਦੀ ਗੌਰਮੈਂਟ ਬਣਦੀ ਹੈ ਔਰ ਲੈਂਡ ਰਿਫੋਰਮਸ ਹੁੰਦੇ ਆ ਔਰ ਲਿਟਰੇਸੀ ਦੇ ਖਿਲਾਫ ਲੜਾਈ ਹੁੰਦੀ ਹੈ। ਦੂਸਰੇ ਪਾਸੇ ਜਿਹੜੀ ਹੈ ਉਹ ਜਨਸੰਘ ਉਸ ਵੇਲੇ ਹੁੰਦੀ ਸੀ, ਉਹਨਾਂ ਦੇ ਨਾਲ ਮਿਲ ਕੇ ਸਰਕਾਰਾਂ ਬਣਦੀਆਂ ਨੇ, ਉਸ ਤੋਂ ਬਾਅਦ ਵੱਖਰੀਆਂ ਵੱਖਰੀਆਂ ਬਣਦੀਆਂ ਰਹੀਆਂ। ਇਹ ਸਾਰਾ ਜਿਹੜੀ ਇੱਕ ਹਿਸਟਰੀ ਸਾਡੇ ਸਾਹਮਣੇ ਹੈ। ਜਿਹੜਾ ਮੈਂ ਸਵਾਲ ਕਰ ਰਿਹਾ ਸੀ ਫੈਡਰਲ ਤੇ ਮੈਂ ਤੁਹਾਡੇ ਤੇ ਆਉਣਾ, ਉਹ ਕਰ ਰਿਹਾ ਸੀ ਕਿ ਜਿਹੜੀ ਸਰਕਾਰ ਹੈ ਸਮੇਂ ਸਮੇਂ ਤੇ ਜਿਹੜੀ ਸਰਕਾਰ ਆਉਂਦੀ ਹੈ ਉਹ ਉਸ ਨੂੰ ਕਿਸ ਤਰ੍ਹਾਂ ਨਾਲ ਇੰਟਰਪ੍ਰੇਟ ਕਰਦੀ ਹੈ, ਕਿਸ ਤਰ੍ਹਾਂ ਨਾਲ ਲਾਗੂ ਕਰਦੀ ਹੈ, ਇਹ ਸਾਡੇ ਸਾਹਮਣੇ ਆ। ਅਮਰੀਕਾ ਦੇ ਵਿੱਚ ਕੀ ਹੋਇਆ, ਉਹੀ ਸੰਵਿਧਾਨ ਅਮਰੀਕਾ ਦੇ ਵਿੱਚ, ਉਹੀ ਜਿਹੜੀ ਸੈਨੇਟ ਹੈ, ਉਹੀ ਹਾਊਸ ਆਫ ਰਿਪ੍ਰੈਜੈਂਟੇਟਿਵ ਹੈ, ਉਹੀ ਸਿਸਟਮ ਹੈ। ਪਰ ਜਦੋਂ ਟਰੰਪ ਆਇਆ ਕਿਸ ਤਰ੍ਹਾਂ ਨਾਲ ਜਿਹੜੀ ਆ ਹਨੇਰਗਰਦੀ ਮਚਾਈ ਇਮੀਗ੍ਰੈਂਟਸ ਦੇ ਉੱਤੇ, ਕਾਲੇ ਜਿਹੜੇ ਲੋਕ ਹੈ ਉਹਨਾਂ ਦੇ ਉੱਤੇ, ਜਿਹੜੇ ਏਸ਼ੀਆ ਕੰਧਾਂ ਦੁਬਾਰਾ ਕਰ ਦਿੱਤੀਆਂ, ਬਾਹਰੋਂ ਕੋਈ ਨਹੀਂ ਆ ਸਕੇਗਾ, ਜਿਹੜੇ ਬਾਕੀ ਰਾਈਟ ਜਿਹੜੇ ਆ ਉਹਨਾਂ ਨੂੰ ਖਤਮ ਕਰਕੇ ਕਿਸ ਤਰ੍ਹਾਂ ਜਬਰ ਹੋਇਆ। ਇਹ ਸੰਵਿਧਾਨ ਤਾਂ ਉਹੀ ਅਮਰੀਕਾ ਦਾ, ਕੁਛ ਬਦਲਿਆ ਨਹੀਂ, ਪਰ ਡਿਪੈਂਡ ਕਰਦਾ ਆਦਮੀ ਦੇ ਉੱਤੇ। ਇਸੇ ਤਰ੍ਹਾਂ ਨਾਲ ਸਾਡੇ ਵਿੱਚ ਹੈ, ਟਾਈਮ ਟੂ ਟਾਈਮ ਜਿਹੜਾ ਵਾ ਅਸੀਂ ਸਿਰਫ ਸੰਵਿਧਾਨ ਨੂੰ ਜਿਹੜਾ ਉਹ ਬਲੇਮ ਕਰਾਂਗੇ, ਡੈਟ ਵੁੱਡ ਬੀ ਇਨਕਰੈਕਟ। ਹੁਣ ਤੁਹਾਡੀ ਜਿਹੜੀ ਗੱਲ ਫੈਡਰਲ ਦੀ, ਇੱਕ ਲੰਮੀ ਲੜਾਈ ਫੈਡਰਲ ਜਿਹੜਾ ਢਾਂਚਾ ਉਹਦੇ ਤੇ ਜਾਂਦੀ, ਜਿਹੜੀ ਸਾਡੇ ਸੰਵਿਧਾਨ ਹੈ ਉਹ ਬੇਸਿਕਲੀ ਉਹਦੀ ਜਿਹੜੀ ਨੇਚਰ ਹੈ ਉਹ ਫੈਡਰਲ ਹੈ, ਕਿਉਂਕਿ ਸੰਵਿਧਾਨ ਘੜਿਆਂ ਨੂੰ ਪਤਾ ਸੀ ਕਿ ਸਾਡਾ ਯੂਨਿਟਰੀ ਸਿਸਟਮ ਜਿਹੜਾ ਇਹ ਨਹੀਂ ਚੱਲ ਸਕਦਾ ਕਿ ਇੱਕੋ ਸੈਂਟਰ ਹੋਵੇ, ਇੱਕ ਹੀ ਸਾਰਾ ਕੁਝ ਹੋਵੇ ਤੇ ਉਹੀ ਕਰੀ ਜਾਣ, ਮਲਟੀਪਲ ਜਿਹੜੇ ਸਾਡੇ ਧਰਮ ਨੇ, ਸਾਡੇ ਸਮਾਜ ਹੈ, ਬੋਲੀਆਂ ਨੇ, ਜਾਤਾਂ ਨੇ, ਹਰ ਇੱਕ ਦਾ ਜਿਹੜਾ ਆਪਣਾ ਆਪਣਾ ਹੈ, ਤੇ ਉਹਨਾਂ ਨੂੰ ਜਿਹੜਾ ਮਜ਼ਬੂਤ ਕਰਨਗੇ। ਜੇ ਫੈਡਰਲ ਢਾਂਚਾ ਮਜ਼ਬੂਤ ਹੋਏਗਾ ਤਾਂ ਇੰਡੀਆ ਮਜ਼ਬੂਤ ਹੋਏਗਾ, ਜੇ ਫੈਡਰਲ ਢਾਂਚੇ ਦੇ ਨੁਕਸਾਨ ਆ ਤਾਂ ਇੰਡੀਆ ਦਾ ਨੁਕਸਾਨ ਆ। ਇਹਦੇ ਸੰਬੰਧ ਦੇ ਵਿੱਚ ਲੰਮੀ ਮੂਵਮੈਂਟ ਜਿਹੜੀ ਆ 1975 ਤੋਂ ਜਿਹੜਾ ਵਾ 1980 ਤੋਂ ਲੈ ਕੇ 10-15 ਸਾਲ ਲੱਗੀ, ਜਦੋਂ ਸਾਰੀਆਂ ਪੋਜੀਸ਼ਨ ਪਾਰਟੀਆਂ ਕਦੇ ਸ਼੍ਰੀਨਗਰ ਮੀਟਿੰਗ ਸੀ, ਕਦੇ ਕਦੇ ਕਲਕੱਤੇ ਹੁੰਦੇ ਸੀ, ਕਿ ਫੈਡਰਲਿਜ਼ਮ ਮਜ਼ਬੂਤ ਕਰਨਾ। ਤੇ ਉਹੀ ਲੜਾਈ ਜਿਹੜੀ ਅੱਜ ਹੈ
ਜੇ ਇਨਡਾਇਰੈਕਟ ਰੂਪ ਦੇ ਵਿੱਚ ਕਿ ਇਹ ਜਿਹੜੇ ਕਾਨੂੰਨ ਹੈ ਜਿਹੜੇ ਐਗਰੀਕਲਚਰ ਦੇ ਜਿਹੜੇ ਕਾਨੂੰਨ ਹੈ ਇਹ ਸੂਬਿਆਂ ਦਾ ਰਾਈਟ ਹੈ, ਤੁਸੀਂ ਇਹਦੇ ਵਿੱਚ ਇੰਟਰਫੀਅਰ ਨਹੀਂ ਕਰ ਸਕਦੇ। ਬਿਜਲੀ ਦਾ ਜਿਹੜਾ ਵਾ ਉਹ ਰਾਈਟ ਜਿਹੜੇ ਆ ਸੂਬਿਆਂ ਦੇ ਆ, ਲਾਅ ਐਂਡ ਆਰਡਰ ਦਾ ਜਿਹੜਾ ਵਾ ਉਹ ਸੂਬਿਆਂ ਦੇ ਆ। ਇਹੀ ਜਿਹੜੀ ਲੜਾਈ ਹੈ ਉਹ ਅੱਜ ਸਿੰਘ ਬਾਰਡਰ ਦੇ ਉੱਤੇ ਜਿਹੜੀ ਹੈ ਬਾਕੀ ਬਾਰਡਰਾਂ ਦੇ ਉੱਤੇ ਜਿਹੜੀ ਚੱਲ ਰਹੀ ਹੈ। ਔਰ ਜੇ ਇਹ ਸੰਵਿਧਾਨ ਨਾ ਹੁੰਦਾ, ਜੇ ਅੱਜ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਹਾਂ, ਲੱਖਾਂ ਲੋਕ ਆ ਕੇ ਆਪਦੀ ਆਵਾਜ਼ ਉਠਾ ਰਹੇ ਹਾਂ, ਤੇ ਸੁਪਰੀਮ ਕੋਰਟ ਨੂੰ ਵੀ ਜਿਹੜਾ ਮਜਬੂਰੀ ਦੇ ਜਿਹੜਾ ਵਾ ਕਹਿਣਾ ਪੈ ਰਿਹਾ ਕਿ ਪੀਸਫੁਲ ਪ੍ਰੋਟੈਸਟ ਹੈ ਨੂੰ ਰੋਕ ਨਹੀਂ ਸਕਦੇ, ਤਾਂ ਉਹ ਘੱਟੋ ਘੱਟ ਜਿਹੜੀ ਸਾਡੀ ਸੰਵਿਧਾਨ ਦੇ ਜਿਹੜੇ ਰਾਈਟ ਦਿੱਤੇ ਗਏ ਨੇ ਸਾਡੇ ਸੰਵਿਧਾਨ ਕਾਢਿਆ ਨੇ ਉਹਦੀ ਕੰਟਰੀਬਿਊਸ਼ਨ ਹੈ। ਔਰ ਸਾਨੂੰ ਲੋੜ ਹੈ ਕਿ ਹੋਰ ਅਸੀਂ ਲੜਾਈ ਫੈਡਰਲ ਢਾਂਚੇ ਲੜੀਏ, ਜੇ ਫੈਡਰਲ ਢਾਂਚਾ ਮਜ਼ਬੂਤ ਹੋਊਗਾ ਤਾਂ ਇੰਡੀਆ ਮਜ਼ਬੂਤ ਹੋਊ। ਠੀਕ ਹੈ ਅਮਨਦੀਪ, ਅਸੀਂ ਰੀਪਬਲਿਕ ਦੀ ਗੱਲ ਕਰਦੇ ਹਾਂ, ਜਿਹੜਾ ਬਾਠ ਸਾਹਿਬ ਇਸ਼ਾਰਾ ਕਰ ਰਹੇ ਜਾਂ ਪ੍ਰੋਫੈਸਰ ਮਨਜੀਤ ਸਿੰਘ ਇਸ਼ਾਰਾ ਕਰ ਰਹੇ, ਉਹ ਇਸ਼ਾਰਾ ਕਰ ਰਿਹਾ ਕਿ ਰੀਪਬਲਿਕ ਦੇ ਵਿਚਾਲੇ ਜਿਹੜੀ ਪਬਲਿਕ ਹੈ ਇਸ ਵਕਤ ਉਸ ਸੱਤਾ ਦੇ ਵਿੱਚ ਫਸੀ ਹੋਈ ਹੈ। ਮੈਂ ਮੌਜੂਦਾ ਸਨੈਰੀਓ ਦੀ ਗੱਲ ਨਹੀਂ ਕਰ ਰਿਹਾ, ਮੈਂ ਪਿਛਲੇ ਕੁਝ ਸਾਲਾਂ ਦੀ ਗੱਲ ਕਰ ਰਿਹਾ ਜਿਹਦੇ ਵਿੱਚ ਲੋਕਾਂ ਦੀ ਗੱਲ ਘੱਟ ਸੁਣੀ ਜਾਂਦੀ ਹੈ। ਜਿਹੜੇ ਸਿਆਸੀ ਘਾੜੇ ਹੈ, ਸੰਵਿਧਾਨ ਘਾੜੇ ਨਹੀਂ, ਜੋ ਉਹਨਾਂ ਨੇ ਸੰਵਿਧਾਨ ਸਾਨੂੰ ਬਖਸ਼ਿਆ ਹੈਗਾ, ਜਿਹੜੇ ਸਿਆਸੀ ਘਾੜੇ ਆ, ਨੀਤੀ ਘਾੜੇ ਆ ਜਿਹੜੇ, ਉਹ ਸਾਡੇ 'ਤੇ ਨੀਤੀਆਂ ਥੋਪਦੇ ਪਏ ਆ ਅਤੇ ਅਸੀਂ ਚੁੱਪ ਕਰਕੇ ਸੁਣੀ ਜਾਂਦੇ ਹਾਂ। ਅਮਨਦੀਪ ਤੁਹਾਨੂੰ ਵੀ ਲੱਗਦਾ? ਹਾਂਜੀ ਬਿਲਕੁਲ, ਮਤਲਬ ਜੇ ਜਿਵੇਂ ਇਹਨਾਂ ਨੇ ਗੱਲ ਕੀਤੀ ਹੈ, ਮੈਂ ਕੁਛ ਗੱਲਾਂ ਨਾਲ ਨਹੀਂ ਸਹਿਮਤ ਬਈ ਸੰਵਿਧਾਨ ਲੋਕਾਂ ਦੇ ਲਈ ਬਣਿਆ, ਲੋਕਾਂ ਦੀ ਰੱਖਿਆ ਲਈ ਦੇ ਲਈ ਬਣਿਆ ਵਾ, ਵੀ ਇਹ ਤਾਂ ਸਰਕਾਰਾਂ ਤੋਂ ਵੱਲੋਂ ਇੰਪਲੀਮੈਂਟ ਠੀਕ ਤਰ੍ਹਾਂ ਨਾਲ ਨਹੀਂ ਹੁੰਦਾ। ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਆ, ਅਸਲ ਵਿੱਚ 70-75 ਸਾਲ ਦੇ ਵਿੱਚ ਬਥੇਰੀਆਂ ਸਰਕਾਰਾਂ ਵੀ ਬਦਲ ਕੇ ਦੇਖ ਲਈਆਂ। ਇਹੀ ਸੰਵਿਧਾਨ ਇਜਾਜ਼ਤ ਦਿੰਦਾ ਵੀ ਤੁਸੀਂ ਐਮਰਜੈਂਸੀ ਲਾ ਸਕਦੇ ਹੋ, ਇਹੀ ਸੰਵਿਧਾਨ ਦੀਆਂ ਧਾਰਾਵਾਂ ਦੇ ਅੰਦਰ UAPA ਟਾਡਾ ਪੋਟਾ ਵਰਗੇ ਐਮਰਜੈਂਸੀ ਵਰਗੇ ਸਾਰੀਆਂ ਉਹ ਚੀਜ਼ਾਂ ਮੌਜੂਦ ਨੇ ਜਿਹੜੀਆਂ ਕਿ ਤੁਹਾਡੇ ਸਾਰੇ ਹੱਕ ਇੱਕ ਕਾਨੂੰਨ ਦੇ ਨਾਲ ਹੀ ਖੋ ਸਕਦੀਆਂ ਨੇ। ਹੁਣ ਅਸੀਂ ਦੇਖਿਆ ਵੀ ਪਿਛਲੇ ਸਮਿਆਂ ਦੇ ਵਿੱਚ ਜਦੋਂ ਤੋਂ ਖਾਸ ਤੌਰ ਮੋਦੀ ਸਰਕਾਰ ਆਈ ਆ, ਇਹਨਾਂ ਨੇ ਆ ਕੇ ਕਿੰਨੇ ਬੁੱਧੀਜੀਵੀਆਂ ਨੂੰ, ਵਿਦਿਆਰਥੀਆਂ ਨੂੰ, ਵਕੀਲਾਂ ਨੂੰ ਜੇਲ੍ਹਾਂ ਦੇ ਅੰਦਰ ਕੀਤਾ ਵਾ, ਝੂਠੇ ਕੇਸਾਂ ਦੇ ਅੰਦਰ ਅੰਦਰ ਕੀਤਾ ਵਾ, ਤੇ ਇਹਨਾਂ ਦਾ ਸੁਪਰੀਮ ਕੋਰਟ ਇਹਨਾਂ ਦੇ ਹੱਥਾਂ ਦੇ ਵਿੱਚ ਅੱਜ ਦੇ ਸਮੇਂ ਆਪਾਂ ਪੁਲਿਸ ਹੈ, ਫੌਜ ਹੈ, ਸਾਰੇ ਜਿਹੜੇ ਵੀ ਤੁਸੀਂ ਆਰਗਨਸ ਕਹਿ ਸਕਦੇ ਹੋ, ਪਾਰਲੀਮੈਂਟ ਤਾਂ ਹੈ ਹੀ ਨਾ, ਉਹਦੇ ਨਾਲ ਨਾਲ ਜਿੰਨੇ ਆਰਗਨ ਨੇ ਸਟੇਟ ਦੇ, ਉਹ ਸਾਰੇ ਦੇ ਸਾਰੇ ਸਰਕਾਰ ਦੇ ਹੱਥ ਦੇ ਵਿੱਚ ਆ, ਤੇ ਉਹਦੀ ਸਿਰਫ ਇੱਕ ਕਟਪੁਤਲੀ ਦੀ ਤਰ੍ਹਾਂ, ਉਹਦੇ ਇੱਕ ਅੰਗ ਦੇ ਵਜੋਂ ਉਹ ਸਾਰੇ ਕੰਮ ਆ ਰਹੇ ਨੇ। ਤਾਂ ਇਸ ਕਰਕੇ ਸਾਨੂੰ ਨਹੀਂ ਲੱਗਦਾ ਵੀ ਅੱਜ ਇਹ ਜਿਹੜੇ ਜੋ ਸੋ ਕਾਲਡ ਲੋਕਾਂ ਦੀ ਰਾਜ ਹੈ ਜਾਂ ਲੋਕਾਂ ਦੀਆਂ ਸਰਕਾਰਾਂ ਨੇ ਜਾਂ ਲੋਕਾਂ ਦੇ ਕਾਨੂੰਨ ਨੇ ਇੱਥੇ ਜਾਂ ਸਾਡੀ ਕੋਈ ਰੱਖਿਆ ਕਰਨ ਲਈ ਇਹ ਕਾਨੂੰਨ ਬਣਾਏ ਗਏ ਨੇ, ਮੈਨੂੰ ਨਹੀਂ ਲੱਗਦਾ ਵੀ ਅੱਜ ਇਹਦੀ ਕੋਈ ਅਸਲੀਅਤ ਹੈਗੀ ਹੈ। ਦੂਜਾ, ਅਸਲ ਵਿੱਚ ਜੋ ਸੰਘੀ ਢਾਂਚੇ ਵਾਲੀ ਗੱਲ ਆ, ਉਹਦੇ ਨਾਲ ਮੈਂ ਸਹਿਮਤ ਹਾਂ ਵੀ ਸੰਘੀ ਢਾਂਚਾ ਮਜ਼ਬੂਤ ਹੋਣਾ ਚਾਹੀਦਾ ਸੀ, ਪਰ ਇਹ ਸੰਵਿਧਾਨ ਦੇ ਅੰਦਰ ਲਿਖਿਆ ਹੋਇਆ ਵੀ ਇਹ ਕੋਈ ਸੰਘੀ ਨਹੀਂ ਹੈਗਾ, ਇਹ ਕੁਆਸੀ ਫੈਡਰਲ ਕਹਿੰਦੇ ਇਹਨੂੰ, ਮੈਨੂੰ ਪਤਾ ਨਹੀਂ ਪੰਜਾਬੀ 'ਚ ਕਿਵੇਂ ਉਹਨੂੰ ਅਨੁਵਾਦ ਕਰਾਂਗੇ, ਪਰ ਮੇਰੇ, ਮੈਂ ਵਕਾਲਤ ਦੀ ਪੜ੍ਹਾਈ ਕਰ ਰਹੀ ਹਾਂ, ਪਹਿਲੇ ਸਾਲ ਵਕਾਲਤ ਦੇ ਵਿੱਚ ਕੌਨਸਟੀਟਿਊਸ਼ਨ ਪੜ੍ਹਾਉਂਦੇ ਇੱਕ ਸਬਜੈਕਟ ਹੈ, ਉਹਦੇ ਵਿੱਚ ਆਉਣ ਸਰ ਪਹਿਲੇ ਦਿਨ ਮੇਰੇ ਟੀਚਰ ਆ ਜਿਹੜਾ ਕੌਨਸਟੀਟਿਊਸ਼ਨ ਦਾ, ਚਲੋ ਉਹ RSS BJP ਮਾਈਂਡਡ ਆ, ਤੇ ਉਹਨੇ ਆਉਣ ਸਰ ਪਹਿਲੇ ਦਿਨ ਇਹੀ ਕਿਹਾ ਸੀ, ਕਹਿੰਦਾ ਇੱਥੇ ਸੰਘੀ ਸੁੰਘੀ ਕੁਛ ਨਹੀਂ ਹੈਗਾ, ਕਾਨੂੰਨ ਦੀ ਜਿਹੜੀ ਮਰਜ਼ੀ ਧਾਰਾਵਾਂ ਚੱਕ ਕੇ ਦੇਖ ਲਓ, ਸਭ ਤੋਂ ਪਹਿਲਾਂ ਜਿਹੜੀਆਂ 3 ਲਿਸਟਾਂ ਦੀ ਆਪਾਂ ਗੱਲ ਕਰਦੇ ਹਾਂ ਵੀ ਇੱਕ ਸਟੇਟ ਸਬਜੈਕਟ ਆ, ਇੱਕ ਸੈਂਟਰ ਦਾ ਸਬਜੈਕਟ ਆ, ਇੱਕ ਕੌਨਕਰੈਂਟ ਲਿਸਟ ਆ। ਕਹਿੰਦੇ ਸੈਂਟਰ ਦੇ ਸਬਜੈਕਟ ਤੇ ਤਾਂ ਸੈਂਟਰ ਦਾ ਕਬਜ਼ਾ ਹੈ ਹੀ, ਸਟੇਟ ਸਬਜੈਕਟ ਦੇ ਵਿੱਚ ਜੇ ਕੋਈ ਸਟੇਟ ਇਹਦੇ ਉੱਤੇ ਵੀ ਕਬਜ਼ਾ ਸਿੱਧੇ ਰੂਪ ਦੇ ਵਿੱਚ ਸੈਂਟਰ ਕਰ ਹੀ ਸਕਦੀ ਆ ਕਾਨੂੰਨ ਬਣਾ ਕੇ, ਜਿਹੜਾ ਅਸੀਂ ਆਪਣੇ ਸਾਹਮਣੇ ਦੇਖ ਰਹੇ ਹਾਂ ਵੀ ਸਿੱਖਿਆ ਪਹਿਲਾਂ ਸਟੇਟ ਸਬਜੈਕਟ ਹੁੰਦੀ ਸੀ ਸੈਂਟਰ 'ਚ ਮਾਰੀ ਚੱਕ ਕੇ, ਸਿਹਤ ਸੁਵਿਧਾਵਾਂ ਸਟੇਟ ਸਬਜੈਕਟ ਹੁੰਦੇ ਸੀ ਸੈਂਟਰ 'ਚ ਮਾਰੀਆਂ ਚੱਕ ਕੇ, ਹੁਣ ਇਹੀ ਖੇਤੀ ਨਾਲ ਪਾਣੀ ਵਾਲੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਲਓ, ਜ਼ਿਆਦਾਤਰ ਮੁੱਦਿਆਂ ਦੇ ਨਾਲ ਹੁੰਦਾ ਹੀ ਹੈ। ਤੇ ਤੀਜਾ ਜਿਹੜਾ ਕੌਨਕਰੈਂਟ ਲਿਸਟ ਆ, ਉਹਦੇ ਵਿੱਚ ਇਹ ਗੱਲ ਲਿਖੀ ਹੋਈ ਆ ਵੀ ਜੇ ਕਿਤੇ ਸਟੇਟ ਤੇ ਸੈਂਟਰ ਦੇ ਵਿਚਾਲੇ ਕੋਈ ਮਤਭੇਦ ਆ ਤਾਂ ਸੁਣੀ ਸਟੇਟ ਸੈਂਟਰ ਦੀ ਜਾਊਗੀ। ਮੁੱਖ ਤੌਰ ਤੇ ਇਹ ਸ਼ੁਰੂ ਤੋਂ ਸੈਂਟਰਲਾਈਜ਼ ਜਾਂ ਸੈਂਟਰ ਵੱਲੋਂ ਸੱਤਾ ਚਲਾਉਣ ਦੀ ਗੱਲ ਆ, ਧੱਕੇ ਨਾਲ ਜਿੰਨੀਆਂ ਕੌਮੀਅਤਾਂ ਇੱਥੇ ਵਸਦੀਆਂ ਰਹੀਆਂ ਨੇ ਉਹਨਾਂ ਸਾਰੀਆਂ ਦੀਆਂ ਆਵਾਜ਼ਾਂ ਦੱਬ ਕੁਚਲ ਕੇ ਇੱਕ ਦੇਸ਼ ਬਣਾਉਣ ਦੀ ਕੋਸ਼ਿਸ਼ 75 ਸਾਲ ਤੋਂ ਚੱਲ ਰਹੀ ਆ, ਅੱਜ ਤੱਕ ਇਹ ਸਫਲ ਨਹੀਂ ਕਰ ਪਾਏ। ਇੱਕ ਸੰਵਿਧਾਨ ਬਣਾਉਣ ਦੇ ਨਾਲ ਇਕੱਲਾ ਕੋਈ ਇੱਕ ਦੇਸ਼ ਦੇ ਵਿੱਚ ਨਹੀਂ ਆ ਸਕਦੇ, ਲੋਕਾਂ ਦੇ ਲਈ ਜੇ ਕੁਛ ਕਰਨਗੀਆਂ ਸਰਕਾਰਾਂ, ਲੋਕਾਂ ਦੀ ਰਜ਼ਾ ਜੇ ਉਹ ਪਛਾਣਨਗੇ, ਉਹਨਾਂ ਕੌਮੀਅਤਾਂ ਨੂੰ ਉਹਨਾਂ ਦੇ ਅਧਿਕਾਰ ਦੇਣਗੇ, ਤਾਂ ਕੁਛ ਗੱਲਾਂ ਬਣ ਸਕਦੀਆਂ ਨੇ, ਨਹੀਂ ਤਾਂ ਆਹੀ ਕੁਛ ਹੈ ਵੀ ਜੋ ਅੱਜ ਹੋ ਰਿਹਾ ਵਾ। ਠੀਕ ਹੈ, ਇੱਕ ਹੋਰ ਛੋਟਾ ਮੈਂ ਬ੍ਰੇਕ ਲਊਂਗਾ। ਅਮਨਦੀਪ ਨੇ ਜਿਹੜੀ ਗੱਲ ਆਖੀ ਆ ਸਟੇਟ ਲਿਸਟ, ਸੈਂਟਰ ਲਿਸਟ, ਕੌਨਕਰੈਂਟ ਲਿਸਟ ਵਾਲੀ, ਇਹ ਅਸਲ ਵਿੱਚ ਖੇਤੀ ਕਾਨੂੰਨ ਨਾਲ ਸਿੱਧਾ ਇਹ ਸਾਰਾ ਮਾਮਲਾ ਜੁੜਿਆ ਹੋਇਆ, ਪਰ ਸਵਾਲ ਇਹ ਹੈਗਾ ਕਿ ਜਿਹੜਾ ਇੱਕ ਸਵਾਲ ਚੱਕਿਆ ਗਿਆ ਕਿ ਗਣਰਾਜ ਆ, ਲੋਕਾਂ ਦਾ ਰਾਜ ਆ ਜਿਹੜਾ, ਉਹ ਇਹਨਾਂ ਨੂੰ ਨਹੀਂ ਲੱਗਦਾ ਪਿਆ, ਜੋ ਯੂਥ ਨੂੰ ਇਹ ਨਹੀਂ ਲੱਗਦਾ ਹੁੰਦਾ ਤਾਂ ਫਿਰ ਉਹਦੇ ਵਿੱਚ ਸਵਾਲ ਬੜੇ ਉੱਠਦੇ ਆ। ਇਸ ਕਰਕੇ ਸਵਾਲਾਂ ਦਾ ਜਵਾਬ ਲੈਣ ਲਈ ਅਸੀਂ ਬੈਠੇ ਹੋਏ ਹਾਂ ਕਿ ਇਹ ਸੰਜੀਦਾ ਚਰਚਾ ਦੇ ਵਿਚਾਲੇ ਅਸਲ ਵਿੱਚ ਗਣਰਾਜ ਦੇ ਲਈ ਗਿਣਤੀ ਮਿਣਤੀ ਕਿਹੜੀ ਹੋਣੀ ਚਾਹੀਦੀ ਹੈ ਅਤੇ ਅਸੀਂ ਕਿਹੜੀ ਗਿਣਤੀ ਮਿਣਤੀ ਕਰਨ 'ਚ ਲੱਗੇ ਹੋਏ ਹਾਂ। ਅਸੀਂ ਰੂਟ ਤਿਆਰ ਕਰਦੇ ਪਏ ਹਾਂ ਕਿ ਟਰੈਕਟਰ ਕਿੱਦਾਂ ਲੰਘਣਗੇ, ਪਰ ਅਸਲ ਵਿੱਚ ਇਹ ਟਰੈਕਟਰਾਂ ਨੂੰ ਇੱਥੋਂ ਲੰਘਣਾ ਕਿਉਂ ਪੈ ਰਿਹਾ, ਇਹ ਸਵਾਲ ਅਸੀਂ ਕਿਉਂ ਨਹੀਂ ਪੁੱਛਦੇ ਪਏ। ਬ੍ਰੇਕ ਤੋਂ ਵਾਪਸ ਆ ਰਹੇ ਹਾਂ।
ਵਿਦਿਆਰਥੀ ਸਵਾਲ ਇੱਕੋ ਪੁੱਛ ਰਿਹਾ, ਗਣਰਾਜ ਦਿਹਾੜੇ ਮੌਕੇ ਅਸਲ 'ਚ ਕਿਹੜੀ ਗਿਣਤੀ ਮਿਣਤੀ ਲੋੜ ਹੈਗੀ? ਪ੍ਰੋਫੈਸਰ ਮਨਜੀਤ ਸਿੰਘ, ਬੜਾ ਕੁਝ ਸਾਹਮਣੇ ਆਇਆ ਇਸ ਚਰਚਾ ਦੇ ਵਿਚਾਲੇ, ਮੈਨੂੰ ਨਹੀਂ ਪਤਾ ਸੀਗਾ ਕਿ ਚਰਚਾ ਇਸ ਪੱਧਰ ਤੱਕ ਜਾਊਗੀ ਜਿਸ ਪੱਧਰ ਤੱਕ ਜਾ ਰਹੀ ਹੈ। ਪ੍ਰੋਫੈਸਰ ਮਨਜੀਤ ਸਿੰਘ, ਜਿਹੜਾ ਇੱਕ ਸਵਾਲ ਅਮਨਦੀਪ ਨੇ ਖੜਾ ਕੀਤਾ ਕਿ ਸੰਵਿਧਾਨ ਸਾਨੂੰ ਬਹੁਤ ਸਾਰੇ ਹੱਕ ਦਿੰਦਾ, ਬਾਟ ਸਾਹਿਬ ਨੇ ਜਿਹੜਾ ਸਵਾਲ ਖੜਾ ਕੀਤਾ ਸੀ ਉਸ ਦੇ ਨਾਲ ਅਮਨਦੀਪ ਨੇ ਇਹ ਕਾਊਂਟਰ ਸਵਾਲ ਖੜਾ ਕਰਦਾ ਕਿ ਸੰਵਿਧਾਨ ਹੱਕ ਦਿੰਦਾ ਅਤੇ ਸੰਵਿਧਾਨ ਕਿਸੇ ਵੇਲੇ ਵੀ ਉਹ ਹੱਕ ਸਾਡੇ ਤੋਂ ਖੋਹ ਵੀ ਰਿਹਾ। ਪ੍ਰੋਫੈਸਰ ਮਨਜੀਤ ਸਿੰਘ, ਤੁਸੀਂ ਇਸ ਤਰਕ ਨਾਲ ਇਤਫਾਕ ਰੱਖਦੇ ਹੋ ਜਾਂ ਬਾਟ ਸਾਹਿਬ ਨਾਲ ਜਾਓਗੇ? ਕਿਹੜੇ ਧਰਮ 'ਚ ਲਿਖਿਆ ਕਿ ਤੁਸੀਂ ਨਫ਼ਰਤ ਫੈਲਾਓ? ਕਿਹੜੇ ਧਰਮ 'ਚ ਲਿਖਿਆ ਕਿ ਤੁਸੀਂ ਇਹੋ ਜਿਹਾ ਊਚ ਨੀਚ ਕਰੋ ਜਾਂ ਕਿੱਦਾਂ ਕਰੋ? ਸਾਰਾ ਕੁਝ ਜੋ ਹੁੰਦਾ ਉਹਦੇ ਬਾਵਜੂਦ ਵੀ ਸਾਰਾ ਕੁਝ ਹੁੰਦਾ ਨਾ, ਸਮਾਜ ਦੇ ਅੰਦਰ ਉਹਦਾ ਸਟਰਕਚਰ ਵੀ ਬਣਦਾ। ਇਹ ਕਾਂਸਟੀਟਿਊਸ਼ਨ ਦਾ ਕਸੂਰ ਨਹੀਂ ਹੈਗਾ। ਕਾਂਸਟੀਟਿਊਸ਼ਨ ਕੀ ਆ? ਕਾਂਸਟੀਟਿਊਸ਼ਨ ਇੱਕ ਜਨਰਲਾਈਜ਼ਡ ਪ੍ਰਿੰਸੀਪਲ ਹੈਗੇ ਆ। ਹੁਣ ਉਸ ਪ੍ਰਿੰਸੀਪਲ ਜਨਰਲਾਈਜ਼ਡ ਪ੍ਰਿੰਸੀਪਲ ਆ, ਉਹਦੇ ਆਧਾਰ ਤੇ ਕਿਹੜੀ ਰਾਜਨੀਤੀ ਤੁਹਾਡੇ ਇੱਥੇ ਆਉਂਦੀ ਆ, ਕਿਹੜੀ ਪਾਰਟੀ ਇੱਥੇ ਕਾਬਜ ਹੁੰਦੀ ਹੈ, ਉਹਦੇ ਨਵੇਂ ਕਾਨੂੰਨ ਲੈ ਕੇ ਆਊਗੀ। ਆਧਾਰ ਉਹ ਹੀ ਹੈ। ਉਹ ਦੇਖੋ ਇੱਕ ਜਨਰਲ ਪ੍ਰਿੰਸੀਪਲ ਹੁੰਦੇ ਆ, ਸਦਾ ਸੱਚ ਬੋਲੋ ਜਨਰਲ ਪ੍ਰਿੰਸੀਪਲ ਆ, ਟੂ ਬੀ ਆਨੈਸਟ ਜਿਹੜੇ ਆ ਇੱਕ ਜਨਰਲ ਪ੍ਰਿੰਸੀਪਲ ਆ। ਹੁਣ ਉਹਦੇ ਆਧਾਰ ਦੇ ਉੱਤੇ ਉਹਨੂੰ ਰੱਖ ਕੇ ਤੁਸੀਂ ਕਾਨੂੰਨ ਕੋਈ ਅਲੱਗ ਕਿਸਮ ਦੇ ਬਣਾਈ ਜਾਓਗੇ। 44 ਮੈਂ ਫਿਰ ਉਹੀ ਕਹੂੰਗਾ, 44 ਲੇਬਰ ਲਾ ਲੋਕਾਂ ਨੇ, ਵਰਕਰਾਂ ਨੇ ਖੂਨ ਪਸੀਨੇ ਦੇ ਨਾਲ ਪੂਰੀ ਮਿਹਨਤ ਕਰਕੇ, ਪਤਾ ਨੀ ਕਿੰਨੇ ਲੋਕਾਂ ਦੇ ਡਾਂਗਾਂ ਸੁੱਟੀਆਂ, ਗੋਲੀਆਂ ਤੇ ਜੇਲ੍ਹਾਂ ਚੱਲੀਆਂ ਹੋਣਗੀਆਂ, 44 ਕਾਨੂੰਨ ਹੱਕ ਮਿਲੇ ਸੀ ਤੋੜ ਕੇ ਓਵਰਨਾਈਟ। ਆ ਜਿਹੜੇ 22 ਸਤੰਬਰ ਨੂੰ ਪਿਛਲੇ ਸਾਲ ਉਹਨਾਂ ਨੇ ਤੋੜ ਕੇ ਤੇ 4 ਲੇਬਰ ਕੋਡ ਬਣਾ ਦਿੱਤੇ ਤੇ ਸਾਰਾ ਕੁਛ ਜਿੰਨੇ ਹੱਕ ਹਕੂਕ ਸੀ, ESI ਕਿੰਨੇ ਦਿਨ, ਪੇਮੈਂਟ ਆਫ ਵੇਜਸ ਐਕਟ, ਟ੍ਰੇਡ ਯੂਨੀਅਨ ਐਕਟ, ਮਿਨੀਮਮ ਆਈ। ਪ੍ਰੋਫੈਸਰ ਮਨਜੀਤ ਸਿੰਘ, ਮੈਂ ਤੁਹਾਡੇ ਸਵਾਲ ਨਾਲ ਸਰ ਐਡ ਆਨ ਕਰ ਰਿਹਾ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ 44 ਹੱਕਾਂ ਦੀ ਗੱਲ ਤੁਸੀਂ ਕਰਦੇ ਹੋ, ਮੇਰਾ ਸਵਾਲ ਹੈ ਪ੍ਰੋਫੈਸਰ ਮਨਜੀਤ ਸਿੰਘ, ਜੇ ਇੰਨਾ ਹੀ ਉਹ ਹੱਕ ਖੋਏ ਗਿਆ ਤੇ ਮੋਬਿਲਾਈਜ਼ ਕਿਉਂ ਨਹੀਂ ਕੀਤਾ ਗਿਆ? ਫਿਰ ਉਹ ਲੇਬਰ ਲਾ ਦੇ ਖਿਲਾਫ ਬੋਲਿਆ ਕੌਣ ਹੈ ਫਿਰ? ਮੈਂ ਤੇ KP ਸਿੰਘ ਜੀ ਪਹਿਲੇ ਸੈਗਮੈਂਟ 'ਚ ਇਹੀ ਕਿਹਾ ਸੀਗਾ ਕਿ ਜੇ ਲੋਕ ਨਿਸਲ ਹੋਏ ਰਹਿਣਗੇ ਇੱਥੇ, ਤੁਸੀਂ ਭਾਵੇਂ ਸੋਨੇ ਦੇ ਅੱਖਰਾਂ 'ਚ ਲਿਖ ਕੇ ਰੱਬ ਤੋਂ ਮਨਜ਼ੂਰ ਕਰਵਾ ਕੇ ਵੀ ਕਾਂਸਟੀਟਿਊਸ਼ਨ ਲੈ ਲਓ ਤੇ ਇਹੋ ਕੁਛ ਹੋਊਗਾ। ਕਿਉਂ? ਕਿਉਂ ਇਸ ਵੇਲੇ ਦੇਖੋ ਤੁਸੀਂ ਤੁਸੀਂ ਫੈਡਰਲਿਜ਼ਮ ਦਾ ਰੱਖਿਆ, ਉਹਦਾ ਕੁਛ ਕਿਸੇ ਲੈਵਲ 'ਤੇ ਕਾਨੂੰਨ ਤੇ ਆਈਡੀਆਲੋਜੀਕਲ ਜਵਾਬ ਜਿਹੜਾ ਵਾ ਉਹ ਬਾਟ ਸਾਹਿਬ ਨੇ ਵੀ ਦਿੱਤਾ। ਮੇਰਾ ਤਾਂ ਬੜਾ ਸਿੰਪਲ ਹੈਗਾ, ਸਟਰਕਚਰਲ ਜਵਾਬ ਮੈਂ ਦੇਣਾ ਚਾਹੁੰਦਾ, ਜਿਹੜਾ ਇੰਸਟੀਟਿਊਸ਼ਨਲ ਜਵਾਬ। ਉਹ ਮੇਰਾ ਇਹ ਕਹਿਣਾ ਹੈ ਕਿ ਜਦੋਂ ਤੁਸੀਂ ਸਾਰੇ ਦੀ ਅਰਥ ਵਿਵਸਥਾ ਨੂੰ 4-5 ਲੋਕਾਂ ਦੀ ਜੇਬ 'ਚ ਪਾ ਕੇ, ਜਾਣੀ ਉਹਨਾਂ ਨੂੰ ਵੇਚ ਚਾਹੁੰਦੇ ਆ ਔਰ ਲੋਕਾਂ ਨੂੰ ਬਾਹਰ ਕਰਨਾ ਚਾਹੁੰਦੇ, ਤਾਂ ਫਿਰ ਤੁਹਾਨੂੰ ਉਹਦੇ ਪੈਰਲਲ ਓਡੀ ਕੰਸੈਂਟਰੇਟਡ ਓਨਲੀ ਡਿਕਟੇਟਰਸ਼ਿਪ ਵਾਲੀ ਆਟੋਕ੍ਰੈਟਿਕ ਰਾਜਨੀਤੀ ਵੀ ਚਾਹੀਦੀ ਹੈ। ਰਾਜਨੀਤੀ ਫਿਰ ਡੈਮੋਕ੍ਰੈਟਿਕ ਨਹੀਂ। ਜੇ ਤੁਸੀਂ ਥੱਲੇ ਜਿਹੜਾ ਗਰਾਊਂਡ ਆਧਾਰ ਆ ਇਕੋਨਮੀ ਦਾ, ਜਿਹਦੇ ਵਿੱਚ ਇਨਫਾਰਮਲ ਸੈਕਟਰ ਆ, ਰੇਹੜੀ ਫੜੀ ਵਾਲੇ ਆ, ਕੋਈ ਬਾਰਬਰ ਦਰਖਤ ਦੇ ਥੱਲੇ ਬੈਠਾ, ਇਹਨਾਂ ਸਾਰਿਆਂ ਨੂੰ ਰੋਟੀ ਕਮਾਉਣ ਦੀ ਜਗ੍ਹਾ ਦੇਣੀ ਹੈ, ਉਹਨੂੰ ਮੈਂ ਕਹਿੰਦਾ ਇਕਨੋਮਿਕ ਗਣਤੰਤਰ ਹੈਗਾ, ਆਰਥਿਕ ਗਣਤੰਤਰ ਆ। ਜਦੋਂ ਤੁਸੀਂ ਆਰਥਿਕ ਗਣਤੰਤਰ ਨੂੰ ਖਤਮ ਕਰ ਦੇਣਾ, ਜਿਹਦੇ ਵਿੱਚ ਡਿਸਟ੍ਰੀਬਿਊਟਿਵ ਜਸਟਿਸ ਖਤਮ ਹੋ ਜਾਣਾ ਸਾਰੇ ਦਾ ਸਾਰਾ, ਤੇ ਇਕਨੋਮਿਕ ਕੰਸੈਂਟਰੇਸ਼ਨ ਇੰਨੀ ਜ਼ਿਆਦਾ ਹੋ ਜਾਣੀ, ਤੇ ਉਹ ਚਾਹੁੰਦੇ ਆ ਕਿ ਅਸੀਂ ਬਈ ਹੁਣ ਉਸ ਕਿਸਮ ਨਾਲ ਲੋਕਾਂ ਦੀ ਵਿਲ ਦੀਆਂ ਵੋਟਾਂ ਵਾਲੀ ਸਰਕਾਰ ਨਹੀਂ ਸਾਨੂੰ ਚਾਹੀਦੀ। ਸਾਨੂੰ ਚਾਹੀਦੀ ਹੈ ਤੂੰ ਲੈ ਆ ਠੇਕਾ, ਬੁੱਧੀ ਨੂੰ ਕਹਿੰਦੇ ਆ, ਤੂੰ ਚੱਕ ਆ ਪੈਸੇ, ਤੇ ਸਾਨੂੰ ਆਹ ਕਾਨੂੰਨ ਓਵਰਨਾਈਟ ਬਦਲੇ ਹੋਏ ਹੋਣੇ ਚਾਹੀਦੇ ਆ। ਜਿੰਨਾ ਪੈਸਾ ਆ ਤੇਰਾ, 1000 ਕਰੋੜ, 10000 ਕਰੋੜ, ਵਾਟ ਐਵਰ ਜੋ ਆਪਸ ਵਿੱਚ ਇਲੈਕਸ਼ਨਾਂ 'ਚ ਫੈਸਲਾ ਕਰਦੇ, ਇਹ ਕੰਮ ਚੱਲ ਰਿਹਾ ਇੱਥੇ। ਫਿਰ ਉਹ ਗਣਤੰਤਰ ਅਸਲ ਮਾਨਿਆਂ 'ਚ ਜੋ ਹਾਲਾਤ ਜਿਹੜੇ ਬਣਾ ਤੇ ਆ, ਆਰਥਿਕ ਉਹਦੇ ਨਾਲ, ਪੋਲੀਟੀਕਲ ਉਹਦੇ ਨਾਲ ਹੀ, ਸੋਸ਼ਲ ਉਹਦੇ ਨਾਲ, ਸਾਰੇ ਕਾਨੂੰਨ ਬਦਲੀ ਜਾ ਰਹੇ ਆ, ਇਹ ਬਹੁਤ ਖਤਰਨਾਕ ਟੈਂਡੈਂਸੀ ਆ। ਬਹੁਤ ਬੇਸਿਰ ਸਾਡੇ ਫਾਰਮਰਸ ਨੇ, ਪੰਜਾਬੀ ਜਾਗਰੂਕ ਲੋਕਾਂ ਨੇ, ਜਿਹਨਾਂ ਨੇ ਏਡਾ ਵੱਡਾ ਉੱਥੇ ਮਹਾਜ ਖੜਾ ਕਰਤਾ ਤੇ ਦਿੱਲੀ ਨੂੰ ਘੇਰਾ ਪਾਇਆ, ਇਹਦੇ ਨਾਲ ਹੁਣ ਟਾਈਮ ਆ ਕਿ ਵਰਕਰ ਤੇ ਦਲਿਤ ਤੇ ਔਰਤਾਂ ਵੱਡੀ ਪੱਧਰ ਤੇ ਨਾਲ ਸ਼ਾਮਿਲ ਹੋਣ, ਤਾਂ ਹੀ ਗਣਤੰਤਰ ਬਚੂਗਾ, ਨਹੀਂ ਤੇ ਨਹੀਂ ਬਚੂਗਾ। ਠੀਕ ਹੈ ਬਾਟ ਸਾਹਿਬ, ਇਹਨਾਂ ਨੇ ਆਰਥਿਕ ਗਣਤੰਤਰ ਦਾ ਜ਼ਿਕਰ ਕਰ ਲਿਆ, ਮੇਰਾ ਸਵਾਲ ਹੈ ਸਰ, ਰਾਈਟ ਟੂ ਲਿਵ ਜਿਹੜਾ ਸਾਨੂੰ ਜੀਣ ਦਾ ਅਧਿਕਾਰ ਦਿੰਦਾ, ਜਿਹੜਾ ਸਾਡੇ ਕੋਲ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਸਰ, ਉਹਦੇ ਵਿੱਚ ਜੀਣ ਦੇ ਅਧਿਕਾਰ ਦੇ ਵਿਚਾਲੇ ਮੈਂ ਸਵਾਲ ਕਰੂੰਗਾ ਸਰ, ਸਾਡੇ ਪੇਟ ਦੇ ਨਾਲ ਜੁੜਿਆ ਹੋਇਆ ਅੰਦੋਲਨ ਹੈ ਸਰ ਬਾਟ ਸਾਹਿਬ, ਸਾਡਾ ਇਹ ਜਿਹੜਾ ਗਣਰਾਜ ਅਸਲ ਵਿੱਚ ਢਿੱਡ ਵਾਲਾ ਗਣਰਾਜ, ਜਿਹੜਾ ਸਾਡਾ PDS ਹੈ, ਜਿਹੜਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਤੈਅ ਕਰਦਾ ਸਰ, ਉਸ 'ਤੇ ਵੀ ਸਵਾਲ ਖੜੇ ਹੋ ਰਹੇ ਆ। ਅਸਲ ਵਿੱਚ ਅਸੀਂ ਸੰਵਿਧਾਨ ਦੇ ਕਿਹੜੇ ਹੱਕਾਂ ਦੀ ਰਾਖੀ ਕਰ ਪਾ ਰਹੇ ਹਾਂ ਬਾਟ ਸਾਹਿਬ? ਮੇਰਾ ਸਵਾਲ ਤਾਂ ਇਹ ਹੈ ਸਰ। KP ਸਿੰਘ ਜੀ, ਤੁਹਾਡਾ ਸਵਾਲ ਜਿਹੜਾ ਬਿਲਕੁਲ ਵਾਜਬ ਹੈ, ਔਰ ਜਿਹੜੇ ਕੁਝ ਆਪਣੇ ਵਿਚਾਰ ਦਿੱਤੇ ਨੇ ਸਾਡੇ ਪੈਨਲ ਨੇ, ਉਹ ਵੀ ਵਿਚਾਰਯੋਗ ਨੇ। ਮੈਂ ਇੱਕ ਕਹਾਂਗਾ ਕਿ ਕੋਈ ਵੀ ਸਟੇਟ ਬਣ ਜਾਵੇ, ਕੋਈ ਵੀ ਕਿਸੇ ਵੀ ਪਾਰਟੀ ਦੀ, ਮੈਂ ਕਹਿੰਦਾ ਇਹ ਕਿਸੇ ਦਾ ਨਹੀਂ ਨਾਂ ਲੈਂਦਾ ਹੈ, ਕਿਸੇ ਵੀ ਬਣ ਜਾਵੇ, ਉਹਨਾਂ ਨੇ ਇੱਕ ਸੰਵਿਧਾਨ ਤਾਂ ਲਾਗੂ ਕਰਨਾ ਹੀ ਕਰਨਾ ਨਾ। ਉਹ ਇਹ ਹੋ ਜਾਏਗਾ ਕਿ ਇਹ ਸੰਵਿਧਾਨ ਜਿਹੜਾ ਵਾ ਬਹੁਤ ਪ੍ਰੋ ਪੀਪਲ ਹੈ,
ਤੇ ਉਹ ਪ੍ਰੋ ਪੀਪਲ ਕਿੰਨੇ ਕਿਸ ਐਕਸਟੈਂਡ ਤੱਕ ਹੈ ਕਿ ਉਸ ਪ੍ਰੋ ਪੀਪਲ ਦੇ ਵਿੱਚ ਜਿਹੜਾ ਵਾ ਦੂਜਾ ਡਾਇਸੈਂਟ ਜਿਹੜਾ ਵਾ ਉਹ ਰਹਿ ਜਾਏਗਾ ਕਿ ਨਹੀਂ ਰਹਿ ਜਾਏਗਾ। ਇੱਕ ਡਾਇਸੈਂਟ ਜਿਹੜਾ ਡੈਮੋਕ੍ਰੇਸੀ ਦਾ ਆਪਣਾ ਵਿਚਾਰ ਰੱਖਣ ਦਾ ਆਪਣਾ ਪ੍ਰੋਟੈਸਟ ਕਰਨ ਦਾ ਕਾਨੂੰਨ ਦੇ ਬਰਾਬਰ ਅਧਿਕਾਰ ਘੱਟੋ ਘੱਟ ਜਿਹੜਾ ਇੱਕ ਪ੍ਰਿੰਸੀਪਲ ਤਾਂ ਜਿਹੜੀ ਡੈਮੋਕ੍ਰੇਸੀ ਦੇ ਵਿੱਚ ਐਸਟੈਬਲਿਸ਼ ਹੈ ਉਹ ਹੈ। ਜੇ ਅਸੀਂ ਅੱਜ ਇੱਥੇ ਬੈਠ ਕੇ ਆਪਣੀ ਗੱਲ ਕਹਿ ਰਹੇ ਹਾਂ ਆਪਣਾ ਵਿਚਾਰ ਦੇ ਰਹੇ ਹਾਂ ਅਸੀਂ ਸੰਵਿਧਾਨ ਨੂੰ ਵੀ ਜਿਹੜਾ ਉਹ ਗਲਤ ਕਹਿ ਰਹੇ ਹਾਂ ਆਪਣੀ ਐਪਰੀਹੈਂਸ਼ਨ ਸਾਰੀਆਂ ਦੇ ਰਹੇ ਹਾਂ ਤਾਂ ਐਟਲੀਸਟ ਇਹਦੇ ਵਿੱਚ ਘੱਟੋ ਘੱਟ ਜਿਹੜਾ ਵਾ ਸਾਡੇ ਸੰਵਿਧਾਨ ਦਾ ਰੋਲ ਤਾਂ ਹੈ ਨਾ ਜਿਹਦੇ ਜਿਹਨੇ ਸਾਨੂੰ ਜਿਹੜੀਆਂ ਵਾ ਇਹ ਰਾਈਟ ਦਿੱਤੇ ਨੇ ਇਹ ਪਾਕਿਸਤਾਨ ਦੀ ਡਿਕਟੇਟਰਸ਼ਿਪ ਦੇ ਵਿੱਚ ਜਾਂ ਬੰਗਲਾਦੇਸ਼ ਦੀ ਡਿਕਟੇਟਰਸ਼ਿਪ ਦੇ ਵਿੱਚ ਜਾਂ ਸਾਊਦੀ ਅਰੇਬੀਆ ਦੀ ਡਿਕਟੇਟਰਸ਼ਿਪ ਦੇ ਵਿੱਚ ਅਰਬ ਕੰਟਰੀ ਦੀ ਡਿਕਟੇਟਰਸ਼ਿਪ ਕੀ ਇਹ ਪੋਸੀਬਲ ਹੈ? ਤੇ ਮੈਂ ਜਿਹੜੀ ਗੱਲ ਕਹਿਣਾ ਇਹ ਐਕਸਪੀਰੀਅੰਸ ਜਿਹੜੇ ਬਹੁਤ ਲੰਮੇ ਸਮੇਂ ਜਿਹੜੇ ਲੰਮੇ ਸਮੇਂ ਤੋਂ ਹੋ ਰਹੇ। ਤੁਹਾਡੀ ਗੱਲ ਤੇ ਮੈਂ ਆਉਣਾ ਪਰ ਮੈਂ ਜ਼ਰੂਰ ਆਪਣੀ ਗੱਲ ਕਹਾਂਗਾ। ਇੱਕ ਹੀ ਉਦਾਹਰਨ, ਸਾਡਾ ਗੁਆਂਢੀ ਜਿਹੜਾ ਦੇਸ਼ ਹੈ ਨੇਪਾਲ, ਜਿਹਦੇ ਵਿੱਚ ਲਗਾਤਾਰ 10 ਸਾਲ ਤੱਕ ਮਾਓਇਸਟਾਂ ਨੇ ਬੜੀ ਜ਼ਬਰਦਸਤ ਆਪਦੀ ਮੂਵਮੈਂਟ ਜਿਹੜੀ ਹੈ ਚਲਾਈ, ਜਿਹਦੇ ਵਿੱਚ ਸੈਂਕੜੇ ਲੋਕ ਮੁਲਾਜ਼ਮ ਵੀ ਮਾਰੇ ਗਏ। ਅਲਟੀਮੇਟ ਏਡੀ ਵੱਡੀ ਮੂਵਮੈਂਟ ਖੜੀ ਕਰਨ ਤੇ ਲੜਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਾ ਜਦੋਂ ਮਨਾਰਕੀ ਦੇ ਖਿਲਾਫ ਲੜਾਈ ਬਣੀ ਤਾਂ ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਆਉਣਾ ਪਿਆ ਔਰ ਉਹ ਪ੍ਰਧਾਨ ਮੰਤਰੀ ਵੀ ਰਹੇ, ਹੋਰ ਮੰਤਰੀ ਵੀ ਰਹੇ, ਉਹ ਸਾਰਾ ਕਿਉਂਕਿ ਸਾਰਾ ਹੀ ਕੁਝ ਤੋਂ ਆਖਿਰ 'ਚ ਇਹ ਨਿਕਲਦਾ ਕਿ ਡੈਮੋਕ੍ਰੇਸੀ ਜਿਹੜੀ ਆ ਅੱਜ ਦੇ ਯੁੱਗ ਦੇ ਵਿੱਚ ਵਨ ਆਫ ਦੀ ਬੈਸਟ ਥਿੰਗ। ਹਾਂ, ਤੁਹਾਡਾ ਸਵਾਲ ਇਹਦੇ ਨਾਲ ਜੁੜਿਆ ਹੋਇਆ ਕਿ ਦੇਖੋ ਡੈਮੋਕ੍ਰੇਸੀ ਇਕੱਲੀ ਜਿਹੜੀ ਆ ਤੁਸੀਂ ਫੰਡਾਮੈਂਟਲ ਰਾਈਟਸ ਦੇ ਦਿੱਤੇ, ਬੋਲਣ ਦੀ ਆਜ਼ਾਦੀ ਦੇ ਦਿੱਤੀ, ਪ੍ਰੋਟੈਸਟ ਕਰਨ ਦੀ ਦੇ ਦਿੱਤੀ, ਆਪਦੀ ਜਾਇਦਾਦ ਬਣਾਉਣ ਦੀ ਦੇ ਦਿੱਤੀ, ਕਾਨੂੰਨ ਜਿਹੜਾ ਵਾ ਨਿਆਂਪਾਲਿਕਾ ਨੂੰ ਅਪਰੋਚ ਕਰਨ ਦੀ ਦੇ ਦਿੱਤੀ, ਪਰ ਇਹਨਾਂ ਸਾਰੇ ਜਿਹੜੇ ਰਾਈਟਸ ਨੇ ਉਹਨਾਂ ਦਾ ਸਭ ਤੋਂ ਬੇਸਿਕ ਰਾਈਟ ਹੈ ਰਾਈਟ ਟੂ ਲਿਵ, ਰਾਈਟ ਟੂ ਫੀਡ ਯੋਰ ਸੈਲਫ। ਜੇ ਅੱਜ ਮੇਰੇ ਕੋਲ ਜਿਹੜਾ ਵਾ ਖਾਣ ਨੂੰ ਮੇਰੇ ਬੱਚਿਆਂ ਨੂੰ ਜਿਹੜਾ ਵਾ ਰੋਟੀ ਰੋਜ਼ੀ ਦੇਣ ਦਾ ਕੋਈ ਪ੍ਰਬੰਧ ਨਹੀਂ ਹੈ, ਜੇ ਮੈਂ ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਨਹੀਂ ਦੇ ਸਕਦਾ, ਜੇ ਮੈਂ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਨਹੀਂ ਸੋਚ ਸਕਦਾ, ਤਾਂ ਉਹ ਜਿਹੜੀ ਡੈਮੋਕ੍ਰੇਸੀ ਹੈ ਉਹਦੇ ਉੱਤੇ ਉਹ ਸੰਵਿਧਾਨ ਦੇ ਉੱਤੇ ਸਵਾਲ ਜ਼ਰੂਰ ਉੱਠਦੇ ਨੇ। ਇਹੀ ਮੈਂ ਗੱਲ ਕਹੀ ਸੀ ਕਿ ਜਿਹੜਾ ਸਾਡਾ ਡਾਇਰੈਕਟਿਵ ਪ੍ਰਿੰਸੀਪਲ ਸਾਡੇ ਸੰਵਿਧਾਨ ਦੇ ਵਿੱਚ ਨੇ ਉਹਦੇ ਵਿੱਚ ਹੈ ਕਿ ਇਹਨਾਂ ਚੀਜ਼ਾਂ ਵੱਲ ਦੇਖ ਕੇ ਜਿਹੜੀ ਆ ਇਹ ਪਾਲਿਸੀ ਬਣਾਈ ਜਾਵੇ। ਔਰ ਵੇਖੋ ਸਾਡਾ ਅਨਾਜ ਜਿਹੜਾ ਵਾ ਰੁੜ ਰਿਹਾ, ਮਤਲਬ ਸੈਂਕੜੇ ਹਜ਼ਾਰਾਂ ਕੁਇੰਟਲ ਅਨਾਜ ਜਿਹੜਾ ਗੋਦਾਮਾਂ ਦੇ ਵਿੱਚ ਰੁੜ ਰਿਹਾ, ਖਰਾਬ ਹੋ ਰਿਹਾ। ਔਰ ਸੁਪਰੀਮ ਕੋਰਟ ਤੇ ਜੀ ਗੱਲ ਉੱਠੀ ਸੀ ਭਾਈ ਮੁਕਤ ਬਣ ਦਿਓ, ਕਿਉਂ ਨਹੀਂ ਬਣਦੇ? ਹੁਣ 3 ਸਾਲ ਤੱਕ ਸਾਡਾ ਭੰਡਾਰ ਹੈ, ਅਸੀਂ ਉਹ ਭੰਡਾਰ ਦੇ ਵਿੱਚੋਂ ਜਿਹੜਾ ਵਾ ਲੱਖਾਂ ਟਨ ਜਿਹੜੇ ਖਰਾਬ ਹੋ ਜਾਣੇ। ਇਹ ਪਾਲਿਸੀ ਦੀ ਜਿਹੜੀ ਇਹਦੇ ਵਿੱਚ ਸੰਵਿਧਾਨ ਦਾ ਕੋਈ ਜਿਹੜਾ ਵਾ ਉਹ ਨਹੀਂ ਹੈ। ਗਵਰਨਮੈਂਟ ਜਿਹੜੀ ਟਾਈਮ ਟੂ ਟਾਈਮ ਆ ਰਹੀ ਹੈ ਉਹਨੂੰ ਪਾਲਿਸੀ ਬਣਾਉਣੀ ਚਾਹੀਦੀ ਹੈ ਕਿ PDS ਸਾਡਾ ਸਿਸਟਮ ਹੈ ਉਹਨੂੰ ਹੋਰ ਮਜ਼ਬੂਤ ਕਰਕੇ 1 ਰੁਪਈਏ ਕਿਲੋ ਦੇ ਦੇ, ਇਹਦੇ ਨਾਲ ਕਿਤੇ ਸੜ ਜਾਵੇ ਲੋਕਾਂ ਨੂੰ ਘੱਟੋ ਘੱਟ ਜਿਹੜਾ ਵਾ ਉਹ ਇਹ ਤਾਂ ਹੋਵੇ ਕਿ ਭੁੱਖੇ ਮਰਨ ਬੱਚਿਆਂ ਦੇ ਚਿੱਤਾ ਹੋਵੇ। ਇਹ ਚੀਜ਼ਾਂ ਇੰਪਲੀਮੈਂਟੇਸ਼ਨ ਦੀਆਂ ਨੇ, ਇਹ ਸੋਚ ਦੀ ਜਿਹੜੀ ਜਿਹੜੀ ਜਿਹੜਾ ਇੱਕ ਤਰੀਕਾ ਵਾ, ਇੱਕ ਪਾਲਿਸੀ ਦਾ ਜਿਹੜਾ ਤਰੀਕਾ ਹੈ, ਜੇ ਉਹਨੂੰ ਅਸੀਂ ਲਾਗੂ ਕਰ ਸਕੀਏ ਤਾਂ ਸਾਡੇ ਦੇਸ਼ ਦੇ ਵਿੱਚ ਨਿਊਮਰਸ ਰਿਸੋਰਸਿਸ ਹੈ, ਕੋਈ ਕਿਸੇ ਚੀਜ਼ ਦਾ ਘਾਟਾ ਨਹੀਂ ਹੈ। ਸਵਾਲ ਜਿਹੜਾ ਵਾ ਨੀਤ ਤੇ ਨੀਤੀ ਜਿਹੜੀ ਹੈ ਉਹ ਖੋਟੀ ਹੈ। ਜੇ ਉਹ ਠੀਕ ਹੋ ਜਾਵੇ, ਇਸ ਨੂੰ ਲਾਗੂ ਕਰ ਦਿੱਤਾ ਜਾਵੇ, ਤਾਂ ਜਿਹੜੇ ਬਹੁਤ ਸਾਰੇ ਮਸਲੇ ਸਾਡੇ ਹੱਲ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਅਸੀਂ ਆਖਰੀ ਹਿੱਸੇ ਵਿੱਚ ਆਵਾਂਗੇ। ਮੈਂ ਕੋਸ਼ਿਸ਼ ਕਰ ਰਿਹਾ ਕਿ ਮਹਿਮਾਨਾਂ ਨੂੰ ਪੂਰਾ ਵਕਤ ਦਿੱਤਾ ਜਾਵੇ, ਉਹ ਆਪਣੀ ਗੱਲਬਾਤ ਰੱਖ ਸਕਣ, ਪਰ ਇਹ ਥੋੜ੍ਹੀ ਜਿਹੀ ਸੰਜੀਦਾ ਚਰਚਾ, ਥੋੜ੍ਹੀ ਉਹ ਚਰਚਾ ਨਹੀਂ ਹੈਗੀ ਜਿਹੜੀ ਅਸਲ ਵਿੱਚ ਅੱਜ ਕੱਲ੍ਹ ਚੱਲਦੀ ਪਈ ਹੈ। ਉਹੋ ਜਿਹੀ ਪੋਲੀਟੀਕਲ ਬਹਿਸ ਅਸੀਂ ਜਦੋਂ ਮਰਜ਼ੀ ਕਰ ਲਈਏ, ਪਰ ਇਹ ਚਰਚਾ ਤੁਹਾਡੇ ਲਈ ਹੈ ਕਿ ਗਣਰਾਜ ਅਸਲ ਵਿੱਚ ਕਿਹੜੀ ਗੁੰਝਲ 'ਚ ਫਸਿਆ। ਅਸੀਂ ਉਹ ਗੁੰਝਲਾਂ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਡੇ ਅੱਗੇ ਮੁੱਦੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਨੂੰ ਸਮਝ ਆ ਸਕੇ ਕਿ ਅਸਲ ਵਿੱਚ ਗਣਰਾਜ ਦਿਹਾੜਾ ਹੁੰਦਾ ਕੀ ਹੈ ਅਤੇ ਗਣਰਾਜ ਦਿਹਾੜਾ ਕਿਸ ਦੇ ਲਈ ਹੁੰਦਾ ਅਤੇ ਉਸ ਦੇ ਲਈ ਕਿਹੜਾ ਰੂਟ ਮੈਪ ਹੋਣਾ ਚਾਹੀਦਾ ਅਤੇ ਉਸ ਦੇ ਲਈ ਅਸਲ ਵਿੱਚ ਰਾਜਨੀਤੀ ਕਿਹੜੇ ਰਾਜਪਾਤ 'ਤੇ ਹੋਣੀ ਚਾਹੀਦੀ ਹੈ। ਵਾਪਸ ਆ ਰਹੇ ਹਾਂ। ਵੱਡਾ ਸਵਾਲ ਇੱਕੋ ਪੁੱਛ ਰਿਹਾ ਸੀ, ਗਣਰਾਜ ਦਿਹਾੜੇ ਮੌਕੇ ਅਸਲ 'ਚ ਕਿਹੜੀ ਗਿਣਤੀ ਮਿਤੀ ਲੋੜ ਹੈਗੀ ਹੈ? ਅਮਨਦੀਪ, ਇੱਕ ਲੈਫਟ ਦਾ ਜ਼ਿਕਰ ਕੀਤਾ ਸੀਗਾ ਬਾਠ ਸਾਹਿਬ ਨੇ, ਇੱਕ ਉਹਨਾਂ ਨੇ ਮਾਓਇਸਟ ਦਾ ਜ਼ਿਕਰ ਕੀਤਾ ਸੀ ਨੇਪਾਲ ਦੇ ਹਵਾਲੇ ਨਾਲ। ਮੇਰਾ ਸਵਾਲ ਇਹ ਥੋੜ੍ਹਾ ਜਿਹਾ, ਮੇਰੇ ਲੱਗਦਾ ਲੈਫਟ ਬਾਰੇ ਤੁਸੀਂ ਵੀ ਸੋਚਦੇ ਹੋਵੋਗੇ, ਮੈਂ ਕਦੇ ਰਾਈਟ ਵਿੰਗ ਲੈਫਟ ਵਿੰਗ ਦਾ ਜ਼ਿਕਰ ਨਹੀਂ ਕਰਦਾ ਹੁੰਦਾ ਡਿਬੇਟ ਦੇ ਵਿੱਚ, ਪਰ ਲੈਫਟ ਵਾਲਾ ਸਵਾਲ ਵਾਰ ਵਾਰ ਉੱਠ ਰਿਹਾ ਇਸ ਅੰਦੋਲਨ ਦੇ ਨਾਲ ਜੁੜਿਆ ਹੋਇਆ ਵੀ ਉੱਠ ਰਿਹਾ। ਉਹ ਕਹਿ ਰਹੇ ਜੋ ਤਿੱਕਰ ਇਹ ਲੈਫਟ ਸੋਚ ਹੈ ਜਿਹੜੀ, ਜੋ ਤਿੱਕਰ ਨਾਲ ਹੈ ਕੀ ਹੈ, ਇਹ ਅੰਦੋਲਨ ਸਮਾਪਤ ਨਹੀਂ ਹੋ ਸਕਦਾ ਗਾ। ਇੱਕ ਸਵਾਲ ਹੋਰ ਹੈ ਜਿਹੜਾ ਪਾਲਿਸੀ ਵਾਲਾ ਸਵਾਲ ਖੜਾ ਕੀਤਾ ਬਾਠ ਸਾਹਿਬ ਨੇ, ਮੇਰਾ ਸਵਾਲ ਹੈ ਕਿ ਪਾਲਿਸੀ ਕਿਹਦੀ ਠੀਕ ਹੁੰਦੀ ਹੈ? ਰਾਈਟ ਵਿੰਗ ਦੀ ਪਾਲਿਸੀ ਠੀਕ ਹੁੰਦੀ ਹੈ, ਲੈਫਟ ਵਿੰਗ ਦੀ ਪਾਲਿਸੀ ਠੀਕ ਹੁੰਦੀ ਹੈ, ਜਾਂ ਕੋਈ ਸੈਂਟਰ ਵਾਲਾ ਕੋਈ ਹੁੰਦਾ ਬੰਦਾ ਜਿਹੜਾ ਪਾਲਿਸੀ ਲੈ ਕੇ ਆਊਗਾ ਜਿਹਦਾ ਸਾਨੂੰ ਇੰਤਜ਼ਾਰ ਕਰਨਾ ਪਊਗਾ? ਅਮਨਦੀਪ,
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਤੇ ਜਵਾਬ ਦੇਣਾ ਚਾਹਾਂਗੀ ਵੀ ਜਿਹੜੀ ਮਾਓਇਸਟ ਆ, ਫਿਰ ਜੋ ਨੇਪਾਲ ਦੇ ਵਿੱਚ ਪਹਿਲਾਂ ਵੀ ਹਥਿਆਰ ਚੱਕ ਕੇ ਲੋਕ ਲੱਗੇ ਰਹੇ ਨੇ ਉਹਦੀ ਗੱਲ ਕੀਤੀ ਆ। ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੈਗੀ ਵੀ ਕੁਛ ਕੁ ਬੰਦੇ ਸਿਰਫ ਹਥਿਆਰ ਚੱਕ ਕੇ ਹੀ ਸੱਤਾ ਨੂੰ ਪਲਟ ਕੇ ਕੋਈ ਰਾਜ ਲਿਆ ਸਕਦੇ ਨੇ। ਮੇਰਾ ਮੰਨਣਾ ਲੋਕਾਂ ਦੀ ਤਾਕਤ ਦੇ ਵਿੱਚ ਹੈ ਵੀ ਲੋਕਾਂ ਦੀ ਤਾਕਤ ਬਹੁਤ ਵੱਡੀ ਤਾਕਤ ਹੁੰਦੀ ਹੈ, ਤੇ ਜਦੋਂ ਇਹ ਲੋਕ ਉੱਠਦੇ ਨੇ, ਜਾਗਦੇ ਨੇ, ਤਾਂ ਫਿਰ ਇਹ ਵੱਡੇ ਵੱਡੇ ਤਾਕਤ ਪਲਟਾ ਦਿੰਦੇ ਨੇ ਤੇ ਫਿਰ ਇਹ ਆਪਦੇ ਤਰ੍ਹਾਂ ਦਾ ਸਮਾਜ ਸਿਰਜਦੇ ਨੇ। ਇਸ ਕਰਕੇ ਉਸ ਇਨਕਲਾਬ ਜਿਹਦੀ ਭਗਤ ਸਿੰਘ ਗੱਲ ਕਰਦਾ ਵੀ ਉਹ ਇਨਕਲਾਬ ਜਿਹੜਾ ਬਰਾਬਰੀ ਲੈ ਕੇ ਆਊਗਾ, ਜਿਹਦੀ ਜੇ ਸਾਨੂੰ ਲੱਗਦਾ ਵੀ ਅਸੀਂ ਇਸ ਆਜ਼ਾਦੀ ਦੇ ਨਾਲ ਸੰਤੁਸ਼ਟ ਹੋ ਜਾਈਏ ਵੀ ਚਲੋ ਸਾਨੂੰ ਕੁਛ ਤਾਂ ਮਿਲਿਆ, ਜਿਵੇਂ ਬਾਠ ਸਾਹਿਬ ਗੱਲ ਕਰ ਰਹੇ ਨੇ ਵੀ ਪੁਰਾਣੇ ਸਮਾਜਾਂ ਨਾਲੋਂ ਜਾਂ ਪਾਕਿਸਤਾਨ ਨਾਲੋਂ ਤਾਂ ਬਿਹਤਰ ਹੀ ਆ, ਘੱਟੋ ਘੱਟ ਅਸੀਂ ਬੋਲਣ ਜੋਗੇ ਹੈਗੇ ਹਾਂ। ਤਾਂ ਮੈਂ ਕੁਛ ਗੱਲਾਂ ਨੇ ਇਹਦੇ ਵਿੱਚ ਜਿਹੜੀਆਂ ਕਰਨੀਆਂ ਚਾਹਾਂਗੀ ਵੀ 84 ਸਾਡੇ ਸਾਹਮਣੇ ਹੋਇਆ ਦਿੱਲੀ ਦੇ ਵਿੱਚ, ਉਸ ਤੋਂ ਬਾਅਦ 2002 ਵਾਪਰਿਆ, 2008 ਉੜੀਸਾ ਵਾਪਰਿਆ, 2013 ਮੁਜ਼ੱਫਰਨਗਰ ਵਾਪਰਿਆ ਤੇ 2020 ਦਿੱਲੀ ਵਿੱਚ ਵੀ ਵਾਪਰਿਆ। ਤੇ ਇਸਦੇ ਨਾਲ ਨਾਲ ਜਿਹੜੇ ਜਿਹੜਾ ਆਪਣੇ ਸੁਪਰੀਮ ਕੋਰਟ ਨੂੰ ਸੰਵਿਧਾਨ ਦਾ ਰਾਖਾ ਦੱਸਿਆ ਗਿਆ ਹੈ, ਜਿਹੜੇ ਸਾਰੀਆਂ ਚੀਜ਼ਾਂ ਉੱਤੇ ਚੈੱਕਸ ਐਂਡ ਬੈਲੈਂਸਿਸ ਰੱਖਣੇ ਨੇ, ਜਿਹਨੂੰ ਸੁਪਰੀਮ ਤਾਕਤ ਮੰਨਿਆ ਗਿਆ ਵਾ, ਉਹ ਸੁਪਰੀਮ ਕੋਰਟ ਨੇ ਸਾਡੇ ਸਾਹਮਣੇ ਕਸ਼ਮੀਰ ਦੇ ਉੱਤੇ 370 ਦੇ ਫੈਸਲੇ ਦੀ ਗੱਲ ਕਰ ਲਓ, ਤੁਸੀਂ ਰਾਮ ਮੰਦਿਰ ਦੀ ਗੱਲ ਕਰ ਲਓ, ਬਾਬਰੀ ਮਸਜਿਦ ਦੇ ਦੋਸ਼ੀਆਂ ਨੂੰ ਸਜ਼ਾ ਮਤਲਬ ਸਜ਼ਾ ਬਰੀ ਕਰਨ ਦੀ ਗੱਲ ਕਰ ਲਓ, ਜਾਂ ਜਿਹੜੇ ਪਿਛਲੇ ਕਤਲੇਆਮ ਹੋਏ ਨੇ ਜਿੰਨੇ, ਉਹਨਾਂ ਸਾਰਿਆਂ ਦੇ ਵਿੱਚ ਵੀ ਸਾਰੇ ਦੋਸ਼ੀਆਂ ਨੂੰ ਕਿਸੇ ਇੱਕ ਨੂੰ ਸਜ਼ਾ ਨਹੀਂ ਮਿਲੀ। ਤਾਂ ਮਤਲਬ ਅਸੀਂ ਕਿਹੜੀਆਂ ਗੱਲਾਂ ਦੇ ਉੱਤੇ ਸੰਤੁਸ਼ਟੀ ਕਰ ਲਈਏ ਵੀ ਸਾਨੂੰ ਇਸ ਸਮਾਜ ਦੇ ਵਿੱਚ ਇੱਥੇ ਕਿਹੜੇ ਜੀਣ ਦੇ ਹੱਕ ਮਿਲ ਚੁੱਕੇ ਨੇ? ਅਮਨਦੀਪ, ਮੈਂ ਤੁਹਾਡੇ ਜਿਹੜੇ ਸਵਾਲ ਤੁਸੀਂ ਚੱਕਦੇ ਪਏ ਹੋ, ਉਹ ਤੁਹਾਡੇ ਸਵਾਲਾਂ ਦੇ ਵਿਚਾਲੇ ਤੁਹਾਡੇ ਕੋਲ ਤਰਕ ਵੀ ਹੋਣਗੇ। ਅਮਨਦੀਪ, ਮੇਰਾ ਸਵਾਲ ਹੈ, ਜਿਹੜੀ ਸਟੱਡੀ ਤੁਸੀਂ ਕਰਦੇ ਪਏ, ਪੜ੍ਹਾਈ ਕਰਦੇ ਪਏ, ਵਕਾਲਤ ਦੀ ਪੜ੍ਹਾਈ ਕਰਦੇ ਪਏ ਹੋ, ਉਹ ਸਭ ਦੇ ਬਾਵਜੂਦ ਤੁਸੀਂ ਇਸ ਦੇਸ਼ ਦੀ ਸੁਪਰੀਮ ਸੰਸਥਾ 'ਤੇ ਵੀ ਸਵਾਲ ਚੁੱਕਦੇ ਪਏ? ਅਮਨਦੀਪ, ਅਸੀਂ ਬਿਲਕੁਲ ਹੀ ਇਹ ਮੰਨ ਕੇ ਚੱਲੀਏ ਕਿ ਅਸੀਂ ਨਾ ਉਮੀਦ ਹੋ ਗਏ ਹਾਂ, ਜਿਹੜੇ ਚਾਰ ਥੰਮ ਸਾਡੇ ਕੋਲ ਹੈਗੇ, ਅਸੀਂ ਨਾ ਉਮੀਦ ਹੋ ਗਏ ਹਾਂ? ਅਮਨਦੀਪ, ਨਹੀਂ, ਮੇਰਾ ਇਹੀ ਮੰਨਣਾ ਵੀ ਅੱਜ ਦੇ ਸਮੇਂ ਵਿੱਚ ਸੁਪਰੀਮ ਕੋਰਟ ਤੋਂ ਕੋਈ ਇਹ ਨਹੀਂ ਵੀ ਤੁਸੀਂ ਸਿਰਫ ਉਮੀਦਾਂ ਆਪਦੀਆਂ ਸੁਪਰੀਮ ਕੋਰਟ ਤੋਂ ਬੰਨ ਕੇ ਬੈਠ ਜਾਓ। ਹਾਂ, ਇਹ ਜ਼ਰੂਰ ਗੱਲ ਆ ਵੀ ਵੱਡੇ ਵੱਡੇ ਲੀਡਰ, ਵੱਡੇ ਵੱਡੇ ਸੁਪਰੀਮ ਕੋਰਟ ਤੁਹਾਡੇ ਹੱਕ 'ਚ ਫੈਸਲੇ ਤਾਂ ਦੇਣਗੇ ਜੇ ਤੁਹਾਡੀ ਆਪਦੀ ਤਾਕਤ ਆ। ਇਸ ਕਰਕੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਸੁਪਰੀਮ ਕੋਰਟ ਦਾ ਉਹ ਫੈਸਲਾ ਆਇਆ ਸੀ ਬਈ, ਉਦੋਂ ਇੱਕ ਕਿਸੇ ਨੇ ਲਾਈਨ ਲਿਖੀ ਸੀ ਵੀ ਸਭ ਤੋਂ ਸੁਪਰੀਮ ਲੋਕਾਂ ਦੀ ਤਾਕਤ ਆ। ਇਸ ਕਰਕੇ ਮੈਂ ਭਾਵੇਂ ਪੜ੍ਹਾਈ ਕਰ ਰਹੀ ਹਾਂ ਪਰ ਮੈਨੂੰ ਇਹ ਵੀ ਪਤਾ ਵੀ ਇਸੇ ਥਾਂ ਤੇ ਲੋਕ ਇਨਸਾਫ਼ ਦੀ ਦੁਹਾਈ ਕਰਦੇ ਕਰਦੇ ਮਰ ਜਾਂਦੇ ਆ। ਇਹ ਸੰਵਿਧਾਨ ਜਿਹੜਾ ਸਾਡੀਆਂ ਆਪਦੀਆਂ ਭਾਸ਼ਾਵਾਂ ਵਿੱਚ ਹੀ ਨਹੀਂ ਲਿਖਿਆ ਗਿਆ, ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਇਹਦੇ ਵਿੱਚ। ਠੀਕ ਹੈ ਅਮਨਦੀਪ, ਤੁਸੀਂ ਕਹਿ ਰਹੇ ਹੋ ਲੋਕਾਂ ਦੀ ਤਾਕਤ ਸਭ ਤੋਂ ਸੁਪਰੀਮ ਹੈ, ਮੈਂ ਤੁਹਾਡੀ ਗੱਲ ਇਤਫਾਕ ਰੱਖਦਾ। ਅਮਨਦੀਪ, ਮੈਂ ਸਵਾਲ ਤੁਹਾਨੂੰ ਕੀਤਾ ਸੀਗਾ ਕਿਹੜੀ ਪੋਲੀਟੀਕਲ ਪਾਰਟੀ ਦੀ ਤਾਕਤ ਇਸ ਦੇਸ਼ ਲਈ ਸੁਪਰੀਮ ਹੋ ਸਕਦੀ ਹੈ, ਰਾਈਟ ਵਿੰਗ ਲੈਫਟ ਵਿੰਗ ਦਾ ਜ਼ਿਕਰ ਹੋ ਰਿਹਾ, ਮੈਂ ਪੁੱਛ ਰਿਹਾ ਸੀਗਾ ਕਿਹੜੀ ਤਾਕਤ ਹੈ ਜਿਹੜੀ ਇਸ ਦੇਸ਼ ਨੂੰ ਲੀਹ ਤੇ ਲਿਆ ਸਕਦੀ ਹੈ, ਜਿਹੜਾ ਸਵਾਲ ਤੁਸੀਂ ਖੜਾ ਕਰ ਰਹੇ ਹੋ। ਦੇਖੋ, ਮੈਂ ਤਾਂ ਇਹੀ ਕਹੂੰਗੀ ਵੀ ਲੋਕਾਂ ਦੀ ਜਿਹੜੀ ਕੋਈ ਵੀ ਸਮਾਜ, ਮੈਂ ਨੀ ਇਹ ਕਹਿੰਦੀ ਵੀ ਉਹਨੂੰ ਰਾਈਟ ਵਿੰਗ ਕਹਿ ਲਓ, ਲੈਫਟ ਵਿੰਗ ਕਹਿ ਲਓ। ਵੈਸੇ ਮੈਂ ਆਪ ਬਕਾਇਦਾ ਇਸ ਗੱਲ ਦੇ ਲਈ ਮੰਨਦੀ ਹਾਂ ਵੀ ਹਾਂ, ਜਿਹੜੀ ਸਭ ਤੋਂ ਘਾਤਕ ਇਸ ਵੇਲੇ ਫਾਸੀਵਾਦੀ ਰਾਈਟ ਵਿੰਗ ਤਾਕਤ ਇਹ ਇਸ ਵੇਲੇ ਸਾਡੇ ਸਾਹਮਣੇ ਸਿੱਧ ਹੋ ਰਿਹਾ ਵੀ ਜਿਹੜੀ ਹਾਲਤ ਦੇ ਵਿੱਚ ਇਹ ਲੈ ਕੇ ਆਏ ਆ, ਇਹ ਜੋ ਹਿਟਲਰ ਮੁਸਲਿਨੀ ਵਾਂਗੂ ਕਰ ਰਹੇ ਨੇ। ਮੈਨੂੰ ਲੱਗਦਾ ਵੀ ਜਿਵੇਂ ਰੂਸ ਦੇ ਵਿੱਚ ਜੋ ਹੋਇਆ ਸੀ, ਜੋ ਲੋਕਾਂ ਨੇ ਇਨਕਲਾਬ ਲੈ ਕੇ ਆਂਦਾ, ਤੇ ਉਸ ਤੋਂ ਬਾਅਦ ਦੇ ਉਹ ਤੁਸੀਂ 50-60 ਸਾਲ ਦਾ ਦੌਰ ਦੇਖ ਲਓ, ਸਮਾਜ ਲੋਕਾਂ ਨੇ ਉਸਾਰਿਆ, ਸਮਾਜਵਾਦ ਦੀ ਜਿਹੜੀ ਗੱਲ ਕੀਤੀ, ਜਿਹਦੇ ਡਰ ਤੋਂ ਨਹਿਰੂ ਨੇ ਇੱਥੇ ਸਮਾਜਵਾਦ ਲਿਖ ਤਾਂ ਦਿੱਤਾ ਸੰਵਿਧਾਨ ਦੇ ਵਿੱਚ, ਪਰ ਸਮਾਜਵਾਦ ਦੇ ਨਾਮ ਤੇ ਲੋਕਾਂ ਨੂੰ ਦਿੱਤਾ ਕੁਛ ਨਹੀਂ। ਤਾਂ ਮੇਰਾ ਮੰਨਣਾ ਇਹ ਹੈ ਵੀ ਇਹੋ ਜਿਹੀ ਤਾਕਤ ਹੋਵੇ, ਇਹੋ ਜਿਹੀ ਪਾਰਟੀ ਹੋਵੇ ਜਿਹੜੀ ਲੋਕਾਂ ਨੂੰ ਸਭ ਕੁਛ ਦੇਵੇ, ਉਹਨਾਂ ਨੂੰ ਸਿੱਖਿਆ, ਸਿਹਤ ਵਰਗੀਆਂ ਸੁਵਿਧਾਵਾਂ ਦੇਵੇ, ਉਹਨਾਂ ਦੇ ਸਾਰੇ। ਤੁਹਾਡਾ ਇਸ਼ਾਰਾ ਲੈਫਟ ਹੈ ਅਮਨਦੀਪ? ਬਿਲਕੁਲ ਜੀ, ਬਿਲਕੁਲ। ਅੱਛਾ, ਬਾਠ ਸਾਹਿਬ ਮੇਲਾ, ਉਹ ਵੀ ਲੋਕਾਂ ਦੀ ਰਜ਼ਾ ਦੇ ਵਿੱਚ, ਮਤਲਬ ਲੋਕਾਂ ਦੇ ਅੰਡਰ ਹੀ ਰਹਿ ਕੇ ਸਾਰਾ ਕੰਮ ਹੋਣਾ ਚਾਹੀਦਾ, ਤਾਂ ਹੀ ਕੁਛ ਕੀਤਾ ਜਾ ਸਕਦਾ। ਨਹੀਂ ਤਾਂ ਲੈਫਟ ਦੇ ਵਿੱਚ ਵੀ ਤੁਸੀਂ ਦੇਖਦੇ ਹੋ ਬਹੁਤ ਵੇਰੀਏਸ਼ਨਸ ਨੇ। ਚਲੋ ਠੀਕ ਹੈ। ਪ੍ਰਸਾਦ ਜੀ ਸੇ ਇੱਕ ਮਿੰਟ ਆ ਰਿਹਾ, ਮੈਂ ਬਾਠ ਸਾਹਿਬ ਦਾ ਇੱਕ ਮਿੰਟ ਲੈ ਲਾਂ ਫਟਾਫਟ। ਬਾਠ ਸਾਹਿਬ, ਇਹ ਮਹਿਲਾ ਦਾ ਅਮਨਦੀਪ ਨੇ ਕੁਛ ਕੁ ਗੱਲ ਤੁਹਾਡੇ ਹੱਕ ਦੀ ਕਰ ਦਿੱਤੀ ਅੱਜ? ਆਪਣੀ ਜਿਹੜੀ ਇੱਕ ਡਿਬੇਟ ਸਾਡੀ ਹੋ ਰਹੀ ਹੈ ਇਸ਼ੂ ਦੇ ਉੱਤੇ, ਜਿਹੜਾ ਬਹੁਤ ਇੰਪੋਰਟੈਂਟ ਹੈ, ਅਸੀਂ ਉਹਦੇ ਬਾਰੇ ਜਿਹੜੀ ਆ ਉਹ ਚਰਚਾ ਕਰ ਰਹੇ ਹਾਂ। ਪਰ ਮੇਰਾ ਜਿਹੜਾ ਕਹਿਣਾ ਵਾ, ਚਾਹੇ ਲੈਫਟ ਆ ਜੇ, ਮੰਨ ਲਓ ਜਿਵੇਂ ਇਹਨਾਂ ਨੇ ਕਿਹਾ, ਤੇ ਕੋਈ ਵੀ ਜੇ ਮੈਂ ਕਹਿੰਦਾ ਕਿ ਇੱਕ ਸਿੰਗਲ ਪਾਰਟੀ ਜੇ ਸੱਤਾ ਦੇ ਵਿੱਚ ਆਉਂਦੀ ਹੈ ਕਿਤੇ ਵੀ, ਦੈਟ ਇਜ਼ ਅ ਮੋਰ ਡੇਂਜਰਸ ਦੈਨ ਮਲਟੀ ਪਾਰਟੀ ਡੈਮੋਕਰੇਸੀ। ਇਹ ਮੇਰਾ ਕਨਫਰਮਡ ਵਿਊ ਆ। ਮੈਂ ਜਿਹੜਾ ਇਹ ਨਹੀਂ ਕਿ ਮੈਂ ਪੋਲਿਟਿਕਸ ਦੀ MA ਕੀਤੀ ਹੈ, ਜੈਸੋ ਮੈਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ 50-60 ਦੇਸ਼ਾਂ ਦੇ ਵਿੱਚ ਜਾ ਕੇ ਵਿਜ਼ਿਟ ਕੀਤਾ, ਵੱਖਰੇ ਵੱਖਰੇ ਸਿਸਟਮ ਨੂੰ ਜਿਹੜਾ ਕੀਤਾ ਕਿ ਜਿਹੜੀ
ਸਾਰੇ ਕੁਝ ਦੇ ਬਾਵਜੂਦ ਜਿਹੜੀ ਬੈਸਟ ਫਾਰਮ ਆਫ ਗਵਰਨਮੈਂਟ ਹੈ ਉਹ ਮਲਟੀ ਪਾਰਟੀ ਡੈਮੋਕਰੇਸੀ ਹੈ। ਬਾਠ ਸਾਹਿਬ ਤੁਸੀਂ ਇੱਕ ਗੱਲ ਬੜੇ ਸਾਫ਼ ਸ਼ਬਦਾਂ ਵਿੱਚ ਕਹਿ ਰਹੇ ਹੋ ਕਿ ਜਿਹੜੀਆਂ ਸਾਡਾ ਖੇਤਰੀ ਪਾਰਟੀਆਂ ਦਾ ਢਾਂਚਾ ਉਹ ਮਜ਼ਬੂਤ ਹੋਣਾ ਚਾਹੀਦਾ ਹੈ, ਇੱਕ ਪਾਰਟੀ ਦੇ ਹੱਥ ਤਾਕਤ ਨਹੀਂ ਹੋਣੀ ਚਾਹੀਦੀ, ਤਾਕਤ ਵੰਡੀ ਹੋਣੀ ਚਾਹੀਦੀ ਹੈ। ਇਟਸ ਮੋਰ ਡੇਂਜਰਸ, ਇਟ ਇਜ਼ ਅ ਵਰਸਟ ਫਾਰਮ ਆਫ ਗਵਰਨਮੈਂਟ ਜੇ ਇੱਕ ਪਾਰਟੀ ਜਿਹੜੀ ਹੋਏਗੀ ਉਹ ਡਿਕਟੇਟਰਸ਼ਿਪ ਕਿਸੇ ਨਾ ਕਿਸੇ ਰੂਪ 'ਚ ਆਏਗੀ। ਜਿੱਥੋਂ ਤੱਕ ਅਸੀਂ ਕਹਿੰਦੇ ਹਾਂ ਨਾ ਕਿ ਲੋਕ ਕਰ ਲੈਣਗੇ, ਦੇਖੋ ਲੋਕ ਜਿਹੜਾ ਵਾ ਉਹ ਚੇਂਜ ਲਿਆ ਸਕਦੇ ਆ, ਲੋਕ ਰੋਜ਼ ਦੀ ਗਵਰਨੈਂਸ ਤਾਂ ਨਹੀਂ ਕਰ ਸਕਦੇ, ਲੋਕਾਂ ਨੇ ਤਾਂ ਆਪਣਾ ਕੰਮ ਕਰਨਾ ਹੀ ਕਰਨਾ, ਡਰਾਈਵਰ ਨੇ ਡਰਾਈਵਰ ਰਹਿਣਾ, ਮਾਲਕ ਨੇ ਮਾਲਕ ਰਹਿਣਾ, ਇਹ ਸਾਰਾ ਕੁਝ ਇਹ ਹੋਇਆ। ਜੇ ਸੋਵੀਅਤ ਦੇ ਵਿੱਚ ਸੀ ਜਾਂ ਕਿਸੇ ਚਾਈਨਾ ਦੇ ਵਿੱਚ ਆ, ਉੱਥੇ ਵੀ ਇੱਕ ਮਜ਼ਦੂਰ ਹੈਗਾ, ਇੱਕ ਜਿਹੜਾ ਵਾ ਉਹ ਨਾਲੀਆਂ ਸਾਫ਼ ਕਰਨ ਵਾਲਾ ਵਾ, ਦੂਜਾ ਜਿਹੜਾ ਅਮੀਰ ਹੈਗਾ। ਹਰ ਸਿਸਟਮ ਦੇ ਵਿੱਚ ਕਿਸੇ ਵੀ ਜਿਹੜਾ ਦੇਸ਼ ਦਾ, ਮੈਂ ਸਾਰਿਆਂ ਦੇ ਨਾਂ ਨਹੀਂ ਕਰਨਾ ਚਾਹੁੰਦਾ, ਮੇਰੀ ਲਿਮਿਟੇਸ਼ਨ ਆ, ਪਰ ਕਿਸੇ ਦਾ ਵੀ ਤੁਸੀਂ ਨਾਂ ਲੈ ਲਓ, ਉਹਦੇ ਵਿੱਚ ਜਿਹੜਾ ਵਾ ਇਹ ਚੀਜ਼ ਜਿਹੜੀ ਆ ਰਹਿਣੀ ਰਹਿਣੀ। ਪਰ ਇਹ ਸਾਰੇ ਕੁਝ ਦੇ ਬਾਵਜੂਦ, ਇੱਕ ਜਿਹੜੀ ਓਰੀਐਂਟੇਸ਼ਨ ਹੈ ਉਹ ਪੋਜ਼ਿਟਿਵ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਕਿਸੇ ਇੱਕ ਪਾਰਟੀ ਨੂੰ ਇਹ ਮੌਕਾ ਨਾ ਮਿਲੇ ਕਿ ਵਨ ਪਾਰਟੀ ਡਿਕਟੇਟਰਸ਼ਿਪ ਹੋਵੇ। ਦੈਟ ਵਰਸਟ ਫਾਰਮ ਆਫ ਗਵਰਨਮੈਂਟ, ਦੀ ਬੈਸਟ ਇਜ਼ ਮਲਟੀ ਪਾਰਟੀ ਡੈਮੋਕਰੇਸੀ, ਜਿਹਦੇ ਵਿੱਚ ਵੱਖ ਵੱਖ ਧਰਾਵਾਂ ਹੋਣ, ਆਪਣੀ ਆਪਣੀ ਗੱਲ ਕਰਨ, ਤੇ ਸਾਰੇ ਰਲ ਕੇ ਜਿਹੜਾ ਇਹ ਹੋਵੇ ਕਿ ਇੱਕ ਚੈੱਕ ਐਂਡ ਬੈਲੈਂਸ ਰੱਖ ਕੇ, ਤੇ ਜਿਹੜੀ ਲੋਕਾਂ ਦੀ ਜਿਹੜੀ ਇੱਛਾ ਹੈ। ਦੇਖੋ ਇਲੈਕਸ਼ਨ ਤਾਂ ਫਿਰ ਵੀ ਹੋਣੀ ਹੈ, ਲੋਕ ਠੀਕ ਹੈ ਸਰ, ਉਸ ਤੋਂ ਬਾਅਦ ਨੁਮਾਇੰਦੇ ਕਿਵੇਂ ਚੁਣਨੇ, ਪਾਰਲੀਮੈਂਟ ਕਿਵੇਂ ਚੁਣਨੀ, ਸਾਰਾ ਕੁਝ ਕਰਨਾ। ਇੱਕ ਪ੍ਰੋਸੈਸ ਤਾਂ ਜਿਹੜਾ ਵਾ ਡੈਮੋਕਰੇਸੀ ਦਾ, ਲੋਕਾਂ ਦੀ ਤਾਕਤ ਦਾ ਵੀ ਤਾਂ ਰਹਿਣਾ ਹੀ ਰਹਿਣਾ। ਠੀਕ ਹੈ ਸਰ, ਬਿਨਾਂ ਕੋਈ ਵੀ ਜਿਹੜੀ ਚੇਂਜ ਹੈ ਉਹ ਨਹੀਂ ਹੋ ਸਕਦੀ। ਠੀਕ ਹੈ, ਹਾਂ ਬਹੁਤ ਕੰਕਲੂਡ ਕਰ ਰਿਹਾ, ਬਹੁਤ ਸਾਰੀਆਂ ਕਮੀਆਂ ਕਮਜ਼ੋਰੀਆਂ ਨੇ, ਆਈ ਐਗਰੀ। ਮੈਂ ਕਦੇ ਨਹੀਂ ਕਿਹਾ ਕਿ ਸਾਡਾ ਸੰਵਿਧਾਨ ਪਰਫੈਕਟ ਹੈ, ਬਟ ਮੈਂ ਇੰਨਾ ਹੀ ਕਿਹਾ ਕਿ ਇਹ ਕਾਫੀ ਅੱਛਾ ਹੈ, ਇਹਨੂੰ ਹੋਰ ਅਸੀਂ ਜਿਹੜਾ ਚੰਗਾ ਬਣਾ ਸਕਦੇ ਹਾਂ। ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ, ਮੇਰੇ ਕੋਲ ਵਕਤ ਨਹੀਂ ਹੈ ਸਰ, ਬਹੁਤਾ ਕਨਫਿਊਜ਼ ਨਹੀਂ ਕਰਨਾ ਚਾਹੀਦਾ। ਮੈਨੂੰ ਅਮਨਦੀਪ ਦਾ ਜਿਹੜਾ ਸਵਾਲ ਸੀ ਨਾ ਕਿ ਮਾਸਿਸ ਦੇ ਕੋਈ ਵੀ ਕੋਈ ਸਰਕਾਰ ਹੋਣੀ ਚਾਹੀਦੀ ਹੈ ਜਿਹੜੀ ਪਾਪੂਲਰ ਗਵਰਨਮੈਂਟ ਚਾਹੀਦੀ, ਲੋਕਾਂ ਵੱਲ ਧਿਆਨ ਦੇਵੇ। ਦੇਖੋ ਉਹ ਆਈਡੀਆ ਤੇ ਬਹੁਤ ਚੰਗਾ ਹੈ, ਆਨੂੰ ਅਚੀਵ ਕਿਵੇਂ ਕਰ ਰਹਾ, ਉਹਨਾਂ ਨੇ ਐਗਜ਼ਾਮਪਲ ਰੂਸ ਦੀ ਦੇਤੀ, ਉਹਦੇ ਵਿੱਚ ਜਿਵੇਂ ਖਿੱਲਰ ਰੂਸ ਤੇ ਅੱਜ ਤੱਕ ਖਿੱਲਰ ਗਿਆ ਸਾਰਾ, ਸੋਵੀਅਤ ਯੂਨੀਅਨ ਤੇ ਅਲੱਗ ਹੋ ਗਿਆ, ਯੂਗੋਸਲਾਵੀਆ ਅਲੱਗ ਹੋ ਗਿਆ, ਸਾਰਾ ਖਿੱਲਰ ਗਿਆ। ਉਹ ਉੱਥੇ ਇੱਕ ਮਿੰਟ, ਹੁਣ ਬਸ ਕਰੋ ਬਾਠ ਜੀ, ਇੱਕ ਮਿੰਟ ਥੋੜਾ ਜਿਹਾ ਜੋਸ਼ ਨੂੰ ਥੋੜਾ ਢਿੱਲਾ ਕਰ ਰਿਹਾ, ਮੇਰਾ ਇੰਨਾ ਹੀ ਅਮੀਰ ਜੀ, ਬਿਲਕੁਲ ਮੇਰਾ ਇੰਨਾ ਹੀ ਕਹਿਣਾ ਹੈਗਾ ਆ ਕਿ ਉਹ ਚੀਜ਼ ਅਲਟੀਮੇਟਲੀ ਕਿਉਂ ਬਾਠ ਸਾਹਿਬ ਜੀ ਅਚੀਵ ਤੇ ਪਾਰਟੀਆਂ ਰਾਹੀਂ ਕਰਨੀ ਆ। ਪਾਰਟੀਆਂ ਹੁਣ 35 ਸਾਲ 32 ਸਾਲ ਤੁਸੀਂ CPM ਦਾ ਰਾਜ ਵੈਸਟ ਬੰਗਾਲ ਚ ਦੇਖ ਲਿਆ ਤੇ ਜੋ ਹਾਲਤ ਹੋਈ ਆ, ਹੁਣ ਤੱਤੇ ਚਿਮਟੇ ਨਾਲ ਹੀ ਲੋਕ ਛੂਹਣਾ ਚਾਹੁੰਦੇ, ਇਸ ਤਰ੍ਹਾਂ ਨਹੀਂ ਹੈਗਾ ਐਕਚੁਅਲੀ। ਉਸ ਡ੍ਰੀਮ ਨੂੰ ਰਾਜ ਕਰਨ ਲਈ ਪੋਲੀਟੀਕਲ ਜਾਂ ਸਟੇਟ ਦੇ ਸਟਰਕਚਰ ਦੇ ਤੌਰ ਤੇ ਬੜੀ ਐਪਰੋਪ੍ਰੀਏਟ ਹੈਗੀ ਹੈ, ਬਸ਼ਰਤੇ ਕਿ ਤੁਹਾਡਾ ਸਮਾਜ ਉਸਨੂੰ ਪਿੱਛੋਂ ਡਰਾਈਵ ਕਰਨ ਲਈ ਕੌਨਸ਼ੀਅਸ ਹੋਵੇ, ਸਟਰੋਂਗ ਹੋਵੇ, ਪੜ੍ਹਿਆ ਲਿਖਿਆ ਹੋਵੇ, ਔਰ ਉਹਦੇ ਉਹ ਇੰਨਾ ਦੱਬਿਆ ਨਾ ਹੋਵੇ, ਕਿਉਂਕਿ ਇਸ ਨੂੰ ਪਿੱਛੋਂ ਡਰਾਈਵ ਕਰਨਾ ਸਟਰੋਂਗ, ਨਹੀਂ ਤਾਂ ਠੀਕ ਹੈ। ਪ੍ਰਸਮਜੀਤ ਸਿੰਘ ਬਹੁਤ ਧੰਨਵਾਦ ਤੁਹਾਡਾ, ਬਾਠ ਸਾਹਿਬ ਤੁਹਾਡਾ ਬਹੁਤ ਧੰਨਵਾਦ, ਅਮਨਦੀਪ ਤੁਹਾਡਾ ਬਹੁਤ ਧੰਨਵਾਦ। ਮੈਂ ਅਖੀਰ ਦੇ ਵਿੱਚ ਤੁਹਾਡੇ ਹੋਰ ਕਮੈਂਟ ਨਹੀਂ ਲੈ ਸਕਿਆਗਾ। ਪ੍ਰਸਮਜੀਤ ਸਿੰਘ ਬਹੁਤ ਧੰਨਵਾਦ ਤੁਹਾਡਾ। ਅਸੀਂ ਸਵਾਲ ਖੜਾ ਕੀਤਾ ਸੀ ਕਿਹੜੀ ਗੁੰਝਲ 'ਚ ਫਸਿਆ ਗਣਰਾਜ, ਕਿਸਾਨ ਅੰਦੋਲਨ ਨਾਲ ਜੁੜਿਆ ਹੋਇਆ ਸਵਾਲ ਹੈ, ਪਰ ਜਿਸ ਤਰੀਕੇ ਨਾਲ ਇਹਨਾਂ ਪੈਨਲਿਸਟ ਨੇ ਸਾਨੂੰ ਸੁਝਾਅ ਦਿੱਤੇ ਆ ਅਤੇ ਦੱਸਿਆ ਵੀ ਹੈ, ਆਪਦੇ ਸਵਾਲ ਵੀ ਖੜੇ ਕੀਤੇ ਆ, ਪਰ ਉਹ ਸਭ ਦੇ ਵਿਚਾਲੇ ਇੱਕ ਸਵਾਲ ਬੜਾ ਖੂਬਸੂਰਤ ਜਿਹਾ ਨਿਕਲ ਕੇ ਆਇਆ ਕਿ ਅਲੱਗ ਅਲੱਗ ਰੰਗਾਂ ਦਾ ਇਹ ਗੁਲਦਸਤਾ ਹੈਗਾ ਸਾਡਾ ਦੇਸ਼, ਅਤੇ ਉਸ ਗੁਲਦਸਤੇ ਨੂੰ ਉਸ ਤਰੀਕੇ ਨਾਲ ਹੀ ਖੁਸ਼ਬੂ ਬਣਦੇ ਹੋਏ ਨਜ਼ਰ ਆਉਣਾ ਚਾਹੀਦਾ। ਇੱਕ ਵੱਡੀ ਪਾਰਟੀ ਦਾ, ਇੱਕ ਧਿਰ ਦਾ ਜਿਹੜਾ ਰਾਜ ਹੈ ਉਹ ਪਰੇਸ਼ਾਨ ਕਰ ਸਕਦਾ ਇਸ ਗਣਰਾਜ ਨੂੰ, ਅਤੇ ਤਾਕਤ ਹੈ ਲੋਕਾਂ ਦੇ ਹੱਥਾਂ ਵਿੱਚ ਹੋਣੀ ਚਾਹੀਦੀ ਹੈ। ਇਹ ਕਿਸਾਨ ਅੰਦੋਲਨ ਉਸ ਲੋਕਾਂ ਦੀ ਤਾਕਤ ਦਾ ਇੱਕ ਸਬੂਤ ਬਣ ਕੇ ਸਾਹਮਣੇ ਆਇਆ ਹੈ, ਅਤੇ ਇਕੱਲਾ ਟਰੈਕਟਰ ਕਿਹੜੇ ਰੋਡ 'ਤੇ ਚੱਲਣਗੇ ਇਸ ਬਾਬਤ ਸੋਚਣ ਦੀ ਬਜਾਏ, ਮੈਂ ਵਾਰ ਵਾਰ ਕਹਿ ਰਿਹਾ ਇਸ ਬਾਬਤ ਸੋਚਣਾ ਚਾਹੀਦਾ ਕਿ ਟਰੈਕਟਰਾਂ ਨੂੰ ਉੱਥੋਂ ਤੱਕ ਜਾਣਾ ਕਿਉਂ ਪੈ ਰਿਹਾ, ਉਹਨਾਂ ਦੇ ਲਈ ਰੂਟ ਹੈ ਜਿਹੜਾ, ਉਹਨਾਂ ਦੇ ਲਈ ਰੋਡ ਮੈਪ ਹੈ ਜਿਹੜਾ, ਉਹ ਇਸ ਨੀਤੀ ਘਾੜਿਆਂ ਨੂੰ ਇਸ ਤਰੀਕੇ ਨਾਲ ਤਿਆਰ ਕਰਨਾ ਚਾਹੀਦਾ ਕਿ ਉਹ ਆਪਦੇ ਖੇਤਾਂ ਵਿੱਚ ਹੀ ਸੋਹਣੇ ਲੱਗਦੇ ਆ, ਉੱਥੇ ਹੀ ਆਪਦਾ ਕੰਮ ਕਰਨ, ਹੱਲ ਲੈਣ ਦੇ ਲਈ
जिहड़े खेतां च हल चोणे उह हल लैण दे लई दिल्ली ना जाणा पवे उहनां नूं। बहुत धन्यवाद।